पेके घर वीवे पेके घर दे सुख होंदे असा सारी जिंदगी ना सुख जिथे पेके घर दे जूं आवींदा है करके खा लो मैं केड़ा तुहाडे वास्ते इत्थे बैठी हां करके खा लो अगू पियो ए उस आखना मेरी धी घर तेरा अपना चूल्हे ते तां तू जचदी ए ए वसल च दित्ता इसे बहाने काम करा लिया कुछ ना भला निशाला खून आ गया इदू वे कंडे सारी जिंदगी ना बाले इन्ना सोहनी तरह लकड़ी ना रखी घर ओख ला दस जल पता हों कंडे बालने उस मेनू चौरा कर दें तू चाह का कुट पका पा मेरा ख्याल एक पासे होवे ता मोड़े तोड़ा लऊ ना वगे ते मेरा प्यो डलाकां लिया रख डलाकां लिया रख आज काल ता पखियां दे विच वी सिलेंडर एडे एडे आए पर तुसी एक सिलेंडर ला के रख लो सारी जिंदगी भूख पई होई ने नहीं नहीं गल्ला होर दे कमावण आले मेरा प्यो गल्ला ही कद नाल मुंह करके कीती रखी ने ते इधर आई बन्नी रखी तो कंडा ने लगे तो की करे देखा भला पानखा मेरा प्यो पानखा मेरा प्यो ते नो तेरी छाले पौंदे रे एक मैं आवा घोट चादा नहीं दे सकदी हे घोट यू लकणा होंदा ती ओ ते घोट दे छड्या करे पका के किस्मत ना लाई ओदा हक्का गुट चाह दा बना के देंदी चा ए ते गल नो कीती मेरा प्यो ते तू बीमार है तू बीमार है मेरे घर जाके करेंदी रांदी है दोवे लत्ता उत्ते रख बांदी है मंजी ते तां खांदी है एक को जना भला उस शाला इत्ते भी कंडा लग गया इदू वेख इस गल तो ना कीता कर ते चंगा है हाले हाले गत्ती रखनी है ते काम में कीती रखनी है हाले हाले गत्ती रखनी है हां इन्हां नु मंजिया ते बहा बेडा ते इन्हां नु बवा फूल मंगावा ਇਹਨਾਂ ਦੀਆਂ ਸੇਜਾਂ ਬਣਵਾ ਮਰਦ ਘਰੂ ਕੱਢ ਕੇ ਤੇ ਮਰਦ ਨੌਕਰੀਆਂ ਤੇ ਤੇ ਵਧੀਆਂ ਹੁੰਦੀਆਂ ਹਰ ਵੇਲੇ ਐ ਲੈ ਚਾਚਾ ਪਾਣੀ ਨੇ ਤੇ ਕੀ ਸ਼ੋਰ ਪਾਈ ਬੈਠੇ ਹੋ ਆ ਬਾਵੇਂ ਮੋੜੂ ਸੇ ਦਾ ਫੋਨ ਆ ਗਿਆ ਬਾ ਮੈਂ ਬਹੁ ਇਸ ਕਲੂ ਅੱਗ ਲੱਗਦੀ ਹੈ ਆ ਉਹ ਪਾਣੀ ਦਾ ਘੁੱਟ ਪਿਓ ਦੇ ਚ ਹੱਥ ਤੇ ਜ਼ਰੀ ਕੋ ਅਗਲਾ ਪੀ ਗਿਆ ਆ ਪਾਣੀ ਲਾਇਆ ਜੀ ਵਾਸਤੇ ਮੇਰੀ ਇਹ ਜ਼ਰਾ ਤੇ ਹੋਇਆ ਕੀ ਏ ਹੋਇਆ ਕੀ ਏ ਅੱਜ ਕਾ ਧਰਮੋ ਕਰਕੇ ਗੱਲਾਂ ਕਰਦੇ ਬੈਠੀ ਆਈ ਹਾਂ ਬਹੁ ਤੂੰ ਜੀ ਮਨ ਕਰਦੀ ਏ ਮੇਰੀ ਉਹ ਤੇਰੇ ਨਾਲ ਨਾ ਲੜਾ ਤੇ ਮੈਂ ਲੜਾ ਕਹਿੰਦੇ ਨਾ ਹਾਂ ਮੇਰੇ ਨਾਲ ਲੜ ਮੇਰੇ ਨਾਲ ਕਰ ਬੇ ਆਪੇ ਮੇਰੀ ਦੀ ਲਕਲਾ ਲਕਣੇ ਤਾਂ ਪਕਾ ਲਾ ਤੇ ਖਾ ਲਾ ਪਰ ਆਇਆ ਬਰਦਾਸ਼ਤ ਕਰੇਂਦੀਆਂ ਤੇ ਮੈਂ ਪਕਾ ਕੇ ਦੇਣੀ ਆਪੇ ਤੂੰ ਸਮਝ ਨੂੰ ਆਖਿਆ ਵੀ ਪਕਾ ਕੇ ਦੇ ਉੱਠੀ ਚਾਚਾ ਨੂੰ ਲਾ ਮੈਨੂੰ ਮੰਜੀ ਤੇ ਵਾਰੀ ਬਾਉ ਮੈਂ ਪਕਾ ਕੇ ਅੰਦੀ ਪੇਂਚਾ ਨਹੀਂ ਪਰ ਆਇਆ ਬਰਦਾਸ਼ਤ ਕਰੇਂਦੀਆਂ ਪੇਕੇ ਤਾਂ ਉਹਦੇ ਨਹੀਂ ਤੋਤਾ ਤਾਂ ਇੰਦਾ ਸੇਂਦਰ ਮੈਂ ਸਚਾ ਦਾ ਗੁੱਟ ਪੀਣਾ ਤਾਂ ਪਕਾਈ ਨਹੀਂ ਮੈਂ ਤੈਨੂੰ ਆਖਣਾ ਹੀ ਬਚਾ ਦਾ ਗੁੱਟ ਮੈਂ ਪੀਣਾ सोहनी तरह लाई दू वेख लाई दू खून शुरू हो गया सवाणिया का कम हों आग बाल हूं मैं आग बलदी के नहीं बलदी पहली तीली नाले आई बली पई आई हाल आली कच्ची हुई नहीं बली नहीं बली ਨਹੀਂ ਨਹੀਂ ਹੁਣ ਵੇਖ ਹੁਣ ਦਾਂਦੇ ਵੇਖ ਕੱਢਦੀ ਦੰਦ ਮੈਂ ਕਿ ਕੱਢਣੇ ਮੈਂ ਤੱਗੇ ਪਤਾ ਬਤੂ ਅੱਗ ਬਾਲੀ ਵਦਾ ਹਰ ਪਾਸੇ ਮੇਰਾ ਪਿਓ ਚਾਚਾ ਇਹ ਕੀ ਹੋ ਜੀ ਗੱਲਾਂ ਕਰੇਂਦਾ ਬੈਠਾ ਨਿਖਾੜਨ ਵਾਲੀਆਂ ਕਿ ਇਹ ਪਰਾਈਆਂ ਹਨ ਪਈਆਂ ਨੂੰ ਕੰਮ ਨਾ ਆਖਿਆ ਕਰ ਤੋ ਮੇਰੀ ਧੀ ਮੈਂ ਜਿੱਥੇ ਲੜਦਾਰੀ ਤੋਂ ਕੀ ਹੈ ਮੈਂ ਧੀ ਕੋਈ ਨਹੀਂ ਆ ਮੈਂ ਤੇ ਤੁਹਾਡੀ ਨੋ ਆ ਪਈ ਧੀ ਨੂੰ ਨੋ ਹੈ ਧੀ ਧੀ ਨੋ ਹੈ ਚਾਚਾ ਪਤਾ ਨਹੀਂ ਕਿ ਇਹ ਹੋ ਆਇਲਾ ਡਰ ਲਾ ਉੱਤੇ ਹੁਣ ਕਿ ਵੀ ਮੈਂ ਪਕਾ ਦਵਾਂ ਮੇਰਾ ਪੁੱਤਰ ਮੈਂ ਪਕਾ ਦਵਾਂ ਮੇਰੀ ਵਾਸਤੇ ਅੱਧਾ ਕੱਪ ਦੋ ਅੱਧਾ ਰੱਖ ਹਾਂ ਅੱਧਾ ਗੋਟ ਤੈਨੂੰ ਪਹਿਲੇ ਦੇ ਲਵਾਂ ਅੱਧਾ ਕੱਪ ਮੇਰੇ ਕਿਦੇ ਗਿਆ ਅਲੀ ਖਾਨ ਕਿਦੇ ਗਿਆ ਪਤਾ ਨਹੀਂ ਛੋਹਰ ਮੇਰੀ ਕਿਦੇ ਲੱਗ ਗਈ ਏ ਵੀ ਵਾਰੀ ਮੈਂ ਆਖਿਆ ਬੇ ਮਹੱਲਾ ਠੀਕ ਨਹੀਂ ਨਾ ਬਾਹਰ ਅੰਦਰ ਨਿਕਲੀ ਕਾਰ ਪਤਾ ਨਹੀਂ ਕੀ ਲੱਭਦਾ ਸਾਰ ਵੇਲੇ ਉਹਨਾਂ ਦੇ ਘਰ ਵੜੀ ਰਾਂਦੀ ਏ ਹਾਂਜੀ ਅੰਮੀ ਕਿਉਂ ਲੜਦਾ ਬੈਠੀ ਕਿਦੇ ਗਈਆਂ ਅੰਮੀ ਆ ਸਹੇਲੀ ਆਲ ਗਈ ਆ ਯਾਨੀ ਮੈਂ ਕਿਤਨੇ ਵਾਰੀ ਆਖਿਆ ਬੇ ਇਹਨਾਂ ਦੇ ਘਰ ਨਾ ਗਈ ਕਰੇ ਬੰਦੇ ਠੀਕ ਨਹੀਂ ਇਹਨਾਂ ਦਾ ਘਰ ਦਾ ਮਾਹੌਲ ਮੈਨੂੰ ਸਹੀ ਨਹੀਂ ਲੱਗਦਾ मेहंदी लगी हुई है सबर कर अजे वक्त आया तो पता लग सी
ਆ ਲੂਣ ਆਪਣੇ ਚ ਗੱਤੀ ਕੱਪ ਵਿੱਚ ਮੈਂ ਤਾਂ ਕਾਈ ਨੂੰ ਪਾਵਣਾ ਵਿੱਚ। ਅੱਛਾ ਨਾ ਲੜੀ ਕਾਰੀ ਨਾ ਦੇ ਨਾਲ ਉਹ ਮੁੜ ਸੀ ਗੱਤਾਂ ਕਰੇਂਦੀਆਂ ਨੋ ਆ ਜਨ ਤੇ ਬੁਲਾਉਣਾ ਕੀ ਆਇਆ ਬਾਈ ਦਾ ਫੋਨ ਕੋਈ ਨਹੀਂ ਆਇਆ ਬਾਈ ਬਾਈ ਦਾ ਫੋਨ ਕੋਈ ਨਹੀਂ ਆਇਆ ਨਹੀਂ ਪਾਣੀ ਹੱਥੋਂ अपनी मर्द की खैर करिया तू तो पुछे उस कदी नो मैं पानी ला दो तेरा पैकेज तो पेके कान आंदा ते पितरेरा मसेरा कान आंदा सारा सारा दे तू उड्डे भी जिरा नहीं है मैं तक कदी खाली मिस कॉल नु दित्ती आलिया की ओए एक लड़ाई दे उन एक है सही को गाल गाल का है जेड़ी तू चिल्ली बैठी मैं उस तेरे फोन करा तो आंदा मैं 24 घंटे काम में बिजी हो ना मैं तंग ना कीता कर मैं इस वजह तोनु फोन नहीं करें दी मर्दा नु आदियां पियो दी दो मैं लड़दे रहंदे साडे ने लड़दे रहंदे आई लव मी चाचा तू सते एक वखरी गाल ही कर बांदे हो हला ठीक है अब मैंने अब्बा मैं गाल करनी है दे जा तू एक बारी भर जाए मैं पियो नाल कई गाल कर लवा या कोई साडे साहब है मैं पियो दे सा नाल गाल ना कर सकदे ते साडे सामने कर लो तेरे सामने क्यों कर हुन कई गाल हो तेरे पेके अंदर अंदर कोछज लेके वड़वे नहीं कदी असा गाल कीती मेरे आलिया गाल सुन मेरी मेरे पेके यो जे नहीं है जे मेरे नाल चोरी बात कोई गलत गाल करे ते मेरा पियो कपड़े लाई वदा है मेरे पियो की है मेरे पेके यो जे नहीं कर लवो मुंह पटेंदी है तू बहु पीड़ होंदी है ना होंदी मेरा पियो मेरी गल सुन ला ओए आजकल दा दौर जड़ियां रन्ना टच फोन रख लेंदियां ना ए मर्द नाल गढ़ ते बाहर ढेर चक्कर चलेंदियां कोई कान अपने जड़ा है ना खुले रखे कर मेरा पियो ऐं सुख दी साईं पौना है सिगरेट ला के अख अपनी खुली रख कान खुले रख जवान तेरी ना होए हाय मैं तां आउंदा कदी हफ्ते च एक वारी मने महीने च एक वारी पर गल ले वे कोई नफा नुकसान तो तेरा है ना अखे वड्डे प्यो दादे दा ते कूड़ा ना सौरे दा उनू प्यो दादे दी इज्जत दी काई नहीं परवाह साडी मल्ले ढेर सारी इज्जत है बिरा मेरा घर कोई नहीं दूजा है निक्का हुन मर्दन सुखानी होई तो अगला टच मोबाइल लेके दित्ते हो मैं की में खो के साड कत्ता उनां दे कोल मेरा प्यो परदेश से चरांदा पे है ओ केड़ा इत्थे होंदा तो उनू पता कोई नहीं बहुत कोल टच मोबाइल ओ इत्थे बैठ के चेक करेंदा बैठे दी आत्ता जेड़ियां दीयां नो मैं भी आख्या लोहारा के घर ना गई कर पता नहीं सूद की क्यों वही मैं तो इस पिंड जम्मी जाई हाँ एडी हो मैं कभी लत रखी इक्के बार आख्या या छोरे मैं नींद घर माहौल नहीं सही लगता 15 मैंने आख्या मैं दात्री दंदावन गई हाँ मैं की मार गत्ता नहीं कणक तो लगी हुई दात्री दंदावन वही पट्ठे छठे नहीं वड्डन जाती पट्ठे छठे नहीं वड्डन जाती लगती है पट्ठे वड्डन वाली ਐਂ ਜੋ ਸਕਰੀਮਾਂ ਮਲੀਆਂ ਹੋਈਆਂ ਤੇ ਐਂ ਜੋ ਬਣੀ ਹੋਈ ਏ ਹੁਣ ਅੱਜ ਕੱਲ ਦੁਨੀਆ ਦੇ ਰਿਵਾਜ ਜੋ ਹੈ ਮੈਂ ਕੀ ਮਾਰ ਕੇ ਥੋੜਾ ਜਿਹਾ ਦੇਖਿਆ ਕਰ ਮੈਨੂੰ ਨੋ ਸਹੀ ਲੱਗਦਾ ਪਿਆ ਹਲਾ ਤੂੰ ਥੋੜਾ ਲੜੀ ਤੂੰ ਚੰਦ ਦੀਵਾਰਾਂ ਆਂਦੀਆਂ ਦੋ ਦੀਵਾਰਾਂ ਤੂੰ ਅਮਨੀ ਦੋ ਦੀ ਦੀਆਂ ਸੱਤ ਸ਼ੁਰੂ ਹੋਈਆਂ ਹੋਈਆਂ ਦੋ ਦੀਵਾਰਾਂ ਤੂੰ ਅਮਨੀ ਤੇ ਲੜ ਭੇੜ ਕੇ ਤੇ ਮੋੜ ਵਗ ਜਾਣੀ ਇਹਨਾਂ ਦੇ ਨਾਲ ਕਿਦੇ ਆਇਆ ਲਿਖਾਂ ਤੂੰ ਮੈਂ ਇੱਥਾ ਹੀ ਹਾਂ ਕਿਉਂ ਖੈਰ ਕੀ ਹੋ ਗਈ ਕੁਝ ਨਹੀਂ ਦੱਸ ਤਾਂ ਸਹੀ ਬਾਜੀ ਕੀ ਹੋਇਆ ਕੋਈ ਗੱਲ ਨਹੀਂ ਦੋ ਦੀਵਾਰਾਂ ਆਂਦੀ ਐ लड़ भेड़ के मेरे नाले सख्ती कर कर भाग जांदी है ता मेरा पियो मेरे ता घर वाले शामी आ जाना ते सीधा धम्मी घर वग जाना ओ चंगा उल्टा चंगा करंदी है मानूर दे कान छेक के रख दी है ता मेरा पियो शुक्र है कोई ता है ना घर दे विच आ वेंदी आ मैं अब्बे नु सिर्फ या गल कीती है मैं कह मैं जदा ही आउनी है चा दा घुट मेनू आना आपे पका ला बे ओ किस वास्ते भर जाई नहीं घर दी मालिक नहीं दिया ता पराया माले मैं ता परनी टंगी गई अगे पीछे तो बड़ा हक जतेंदी ओ मैं गल कीती ओदे नाल ओ घर जो मेरा विरा मैं आज ताई नहीं गई ओ दा की काम मेलवारा दे घर बनन दा क्यों इंदी हां ते सारे गल करन दे पैन बार मैं नहीं चोरा ओ मैं अगे गल कीती एदी गल भी कीती ओ पेंदी ए दसो बब्बो द्वारा तो सारा हमदी इते सगन हमदी या चलो जी धंधा च घर दे करे तो की है अस्सलाम वालेकुम वालेकुम अस्सलाम भाई आ गए ओले भाई क्या दो सिग्नल प्रॉब्लम आई
ਹਾਵੇ ਅੱਬਾ ਤੇਰੇ ਕਿਉਂ ਮੂੰਹ ਤੇ ਬਾਹਰ ਆਵਾਜ਼ ਗਏ ਉਹਨੂੰ ਵੇਖ ਕੇ ਉਹ ਜੀ ਵਿਰਾ ਸਾਡਾ ਤੇ ਇਹਦੇ ਕਿਵੇਂ ਮਿਲਦਾ ਪਿਆ ਠੀਕ ਆ ਮੇਰਾ ਪੁੱਤਰ ਜਿਵੇਂ ਉਹ ਕਿਸੇ ਅਲੀ ਨੂੰ ਪੈ ਗਿਆ ਦਰ ਸ਼ਹਿਰ ਮੇ ਆ ਰਹੇ ਮਲਮ ਦੀ ਵਾਲ ਵਤਾ ਸਲਮਾ ਵੀ ਮੇਰੀ ਆਈ ਵਦੀ ਇੱਥੇ ਨੀ ਮਾਮੂ ਆਇਆ ਯਾ ਹਲਾ ਵੇ ਆ ਵੇ ਛਣ ਤਾਂ ਅੱਥੀ ਪਿਆ ਤਸ ਦਿਆ ਨੀ ਸਿਲੰਡਰਾਂ ਤੇ ਟੁਚਾਵਾ ਪੱਤ ਦਿਆ ਨੀ ਸ਼ਹਿਰ ਦੇ ਵਿੱਚ ਵੇਖ ਆਇ ਤਾਂ ਲਾ ਲਿਆ ਮੈਂ ਖੂਨ ਸਾਰਾ ਵੇਖ ਬਿਸਮਿਲਲਾ ਤਰਾਂ ਦੇ ਟਾਈਮ ਲੱਦੇ ਤਾਂ ਧੀ ਰਾਣੀ ਤਾਂ ਵੱਡੀ ਸਾਰੀ ਉਹਦੇ ਮਾਸ਼ਾਅੱਲਾ ਜ਼ਿੰਦਗੀ ਕਰੋਸ 12 ਵੀ ਪੜਦੀ ਪਈ ਹੈ ਬਾਜੀ ਕੁਰਾਨੇ ਪਾਕ ਦੋ ਵਾਰੀ ਪੜ ਗਈ ਹੈ ਇੰਜ ਕਿਵੇਂ ਲੱਗਦਾ ਪਿਆ ਜਿਵੇਂ ਅੱਬੇ ਦਾ ਕੋਈ ਫੌਤ ਹੋ ਗਿਆ ਅੱਖੀ ਸਿਰ ਨੂੰ ਪੀੜੇ ਮੇਰੇ ਕੀ ਆ ਚਾਹ ਬਣਵਿੰਦਾ ਪਿਆ ਆਪਾਂ ਪੱਤੀ ਚਾਹ ਦੇਵਾ ਦੋ ਵਾਰੀ ਤਾਂ ਅੱਖੀ ਬੈਠੀ ਰਸਤੇ ਸਮਾਨ ਹੈ ਉਹ ਤਾਂ ਲਾ ਲਓ ਚਲੋ ਠੀਕ ਹੈ ਉਹ ਵੇਖ ਮੈਂ ਪੱਤੀ ਆਖੀ ਉਹ ਵੱਟਾ ਦੇ ਅੱਬੇ ਦਾ ਹੋਸ਼ ਵਾਕਿਆ ਹੀ ਟਿਕਾਣੇ ਕੋਈ ਨਹੀਂ ਪਤਾ ਨਹੀਂ ਕੀ ਮਸਲਾ ਸੋ ਹੋਰ ਸੁਣਾ ਮਾਮਾ ਕੰਮ ਸਹੀ ਜਾਂਦਾ ਸੀ ਸੁਥੋ ਰਲਾ ਅਲਹਮਦੁਲਿਲਾ ਮੈਂ ਅੱਥਾ ਈਦ ਆਈ ਥਲੀ ਹਿੱਤਾ ਈਦ ਜਾ ਤੇ ਦੇ ਆਵਾਂ ਆ ਦੱਸ ਮਾਮੀ ਨੂੰ ਦੱਸ ਮਾਮੂ ਆਏ ਤੇ ਕੋ ਚਾਹ ਪਾਣੀ ਤੇ ਪੁੱਛੋ ਚਾਹ ਠੀਕ ਹੈ ਦੱਸ ਮਾਮੀ ਨੂੰ ਉਹ ਤਾਂ ਬੁੱਢੂ ਮੈਨੂੰ ਫੋਨ ਹੀ ਚਾਹੀ ਨਹੀਂ ਚੜਿੰਦੀ ਪਤਾ ਨਹੀਂ ਥੀ ਰੋਲਾ ਲੜੀ ਹੋਈ ਮੇਰੇ ਨਾਲ ਜਾਂ ਥੀ ਦਾਲ ਲੈ ਕਦੀ ਨਾ ਸੁਫ ਤੇਰੇ ਨਾਲ ਫੋਨ ਕੀਤਾ ਮੈਨੂੰ ਹਫਤਾ ਹੋ ਬਿਸਮਿਲਲਾ ਤਰਾ ਸਾਥਿਆ ਅੱਜ ਟਾਈਮ ਲੱਦੇ ਤਾਂ ਵਾ ਲੈ ਤੂੰ ਮਸਲਾਮ ਹੈ ਮਾਸ਼ਾਅੱਲਾ ਇਨੇ ਸੇਬ ਤਰਾ ਲਾ ਰਸਤੇ ਵਧਿਓ ਨਾ ਦੁਆ ਨਾ ਸਲਾਮ ਬੜੀ ਮੈਂ ਨੇਤੇ ਪਰਦੇ ਸੰਦ ਵਿੱਚ ਦੱਸੇ ਲੈਂਦੇ ਰਹਿਣਾ ਤੁਸੀਂ ਦੱਸਿਆ ਹੀ ਨਹੀਂ ਵੀ ਮੈਮ ਦਾ ਪਿਆ ਕੋਈ ਤੂੰ ਫੋਨ ਚ ਮੈਂ ਆ ਤਾਂ ਜੇ ਸਲ ਮਿਲਾਵਾਂ ਦੂਸਰੀ ਥਾਲ ਤੇ ਮਸਰੂਫ ਹੈ ਅਦਲੇ ਦੇ ਤੈ ਤੂੰ ਪੁੱਛਿਆ ਦੂਈ ਥਾਲ ਤੇ ਤੇਦੇ ਮਸਰੂਫ ਹੈ ਤੋ ਇੱਥੇ ਅੰਮਾ ਦੀ ਧੁਨੀ ਚ ਪੀੜ ਉਹਨੂੰ ਉੱਥੇ ਬੋਤਾ ਲੱਦੀ ਥਲੀ ਓਏ ਅੰਮਾ ਦੇ ਕਾਲ ਕਰੇ ਨਹੀਂ ਹੋਰ ਤਾਂ ਮੈਂ ਕਿਸੇ ਦੇ ਨਹੀਂ ਕਰੰਦੀ ਮੈਂ ਤਾਂ ਪਿਆ ਦੀ ਜੋ ਮੇਰਾ ਦਾ ਮੇਰੇ ਹਲ ਕਾਲ ਨਾ ਕੀਤੀ ਕਰ ਮੈਂ ਆਪੇ ਕੀਤੀ ਕਰੇ ਸਮਝ ਤੇ ਨਾ ਦੀ ਪਈ ਸਾਡੇ ਨੇ ਮੈਨਾਂ ਨਹੀਂ ਕੀਤਾ ਉਹ ਮੈਂ ਤਾਂ ਹਿੱਤੇ ਵਾਰੀ ਆਥੇ ਆਵੇ ਮੈਂ ਤਾਂ ਮਤਰੇਂਦਾ ਬੈਠਾ ਮੈਂ ਇਹ ਤਾਂ ਨਾ ਆਥੇ ਵੀ ਪਿੱਛੂ ਤਾਲਾ ਲਾ ਛੱਡੀ ਮੇਰੇ ਫੋਨ ਹੀ ਨਾ ਚਰੇ ਪਾਣੀ ਦਾ ਘੁੱਟ ਪੁੱਛ ਲਾ ਜੇ ਕੋਈ ਮਾਂ ਸਿਖਾ ਕੇ ਗੱਲੇ ਆਈ ਤਾਂ ਨਹੀਂ ਨਹੀਂ ਪੁੱਛ ਲਾ ਪਰਦੇਸ ਹੀ ਚੁਆਇਆ ਸੁਣੋ ਤੁਸੀਂ ਨਾ ਡੱਪਾਂ ਲਾਓ ਅਸੀਂ ਇਹਦਾ ਅੰਦਰ ਜਾ ਤੇ ਉਥੇ ਪਾਣੀ ਛਾਣੇ ਚਾਹ ਮੰਗਾ ਪਕੈਂਦੀ ਪਈਆਂ ਮੁੜ ਕੇ ਹੁਣ ਚਾਹ ਪੀ ਲੈ ਹੁਣ ਤੇ ਅੰਦਰ ਜਾ ਕੇ ਹੁਣ ਚਾਹ ਨਹੀਂ ਅੱਬਾ ਮਰੇ ਹਣ ਦੇ ਹੁਣ ਸੌ ਗੱਲ ਹੁੰਦੀ ਹੈ ਸੌ ਗੱਲ ਹੁੰਦੀ ਹੈ ਵਿਚ ਚਾਹ ਤੇ ਗੁੜ ਤੇ ਪੀ ਥੱਕੋ ਆ ਤੇ ਛੱਡੀ ਨਾ ਬਾਣਾ ਬੌਰਾ ਭਾਜਿਆ ਨਹੀਂ ਉਹ ਥੱਕੋ ਆ ਨਾ ਭਾਜਿਆ ਤੂੰ ਅਵੇ ਅੱਬਾ ਉਹ ਤੇਰੀ ਧੀ ਹੈ ਜਾਂ ਤੇਰੀ ਨਾ ਹੋਏ ਤਾਂ ਧੀਆਂ ਵਾਰੀ ਸ਼ਰਮ ਆਉਂਦੇ ਨੇ ਹਫਤੇ ਬਾਅਦ ਮੇਰਾ ਵਿਰਾ ਘਰ ਆਇਆ ਤੈਨੂੰ ਮਸਲਾ ਕੀ ਹੈ ਤੂੰ ਇੱਥੇ ਰਹਿਣਾ ਨਾ ਸੁਮੜ ਕੋ ਵਗ ਜਾਵਣੀ ਸੋਹਣੇ ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ ਪਰ ਉਹਨੂੰ ਵੇਖ ਕੇ ਤੇਰੇ ਕਿਉਂ 12 ਵਜ ਗਏ ਹਨਾ 12 ਵਜ ਗਏ 12 ਹੋਰ ਹਾਲ ਹਾਲ ਕਰਤਾ ਆਮ ਤੇ ਉੱਠ ਕੇ ਉਹ ਤੇ ਪੈਰ ਨਾਲ ਦਿਲ ਡੋਲ ਲੈ ਆਮ ਤੇ ਡੈਂ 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 ਆਈ ਵੀ ਡੋਲ ਬਗੈਂਦਾ ਰਹੀ ਆ ਡੈਂ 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 ਮੌਤ ਤੁਰ ਆਜ਼ੀ ਆ ਤੇ ਵਜਾ ਵੀ ਸਹੀ ਪੁੱਤਰ ਨੂੰ ਅੱਲਾ ਜ਼ਿੰਦਗੀ ਕਰੇ ਇਸ ਤੇ ਸ਼ਾਲਾ ਜਾਗ ਤੇ ਜੀਵੇ ਮਿੱਥੇ ਦਾ ਦੋ ਦੇ ਦੋ ਵੇਖਣ ਜੋਗੇ ਹਨ ਤਾਂ ਬਹੁ ਖੁਸ਼ੀ ਅੱਖੀ ਤੋਂ ਵੇਰ ਪਿਆਰੇ ਬਾਜੀ ਹਾਂ ਮੈਂ ਗੱਲ ਕਰ ਦੇ ਹਾਂ ਐ ਮਨੂਰ ਰੰਗ ਕਿਵੇਂ ਉੱਡ ਗਏ ਭਾਈ ਆਇਆ ਤਾਂ ਉਹਨ ਵੇਖ ਕੇ ਹਾਂ ਤੇ ਹੋਰ ਕਿ ਵੇਖੀ ਕਿਵੇਂ ਖੁਸ਼ ਖੁਸ਼ ਵਧੀਆ ਗੱਲ ਹੈ ਫੋਨ ਵਿੱਚ ਕੋਈ ਨੰਬਰ ਹੋ ਸੇ ਨਾ ਉਹ ਡਿਲੀਟ ਕੋਈ ਨਾ ਕੀਤੇ ਉਸ ਉਸ ਤੇ ਦਸਤੀ ਉਤੋਂ ਆ ਗਿਆ ਇਹ ਤਾਂ ਰੋਲ ਲੈਣ ਇੱਕ ਮੇਰਾ ਵਿਰਾ ਹੈ ਭੋਲਾ ਉਹਨੂੰ ਗੱਲ ਕਰਾ ਤੋ ਉਹ ਆਦਾ ਨਹੀਂ ਨਹੀਂ ਉਹ ਜਾਣੇ ਮੋਬਾਈਲ ਲਈ ਵੱਤੇ ਉਹਨ ਹੋ ਇੱਕ ਗੱਲ ਕਰੇਂਦਾ ਪਿਆ ਗਿਆ ਪਰ ਮੇਰੇ ਹਾਲ ਤੇ ਇਸ ਫੋਨ ਸ਼ੋਨ ਕਦੀ ਨਾ ਕੀਤਾ ਆਓ ਤਾਂ ਗੱਲ ਉਸ ਕੀ ਕਿਸੇ ਨੇ ਤੇ ਵੀ ਅੱਜ ਬੰਦੇ ਦੀ ਖਰਾਬ ਹੋ ਗਈ ਤੂੰ ਬੜਾ ਮੱਖਣ ਲੈਣਾ ਮੇਰਾ ਪਿਓ ਜਾਵੇ ਪਿੱਛੇ ਵੀ ਇਹ ਮਾਨੂਰ ਦੀ ਬਹੁ ਛੇਕ ਕਰਦਾ ਯਾਰ ਜਿਸ ਟਾਈਮ ਤੂੰ ਵਾਗ ਜਾਂਦੇ ਨਹੀਂ ਤਾਂ ਚਲੋ ਤੇਰੇ ਸਾਹਮਣੇ ਮੋੜ ਚੌਪ ਬੈਠਾ ਮੇਰੇ ਮੂੰਹ ਦੇ ਉੱਤੇ ਮਾਰ ਲੈਂਦਾ ਨਾ ਬਕਵਾਸ ਕਰ ਹੁਣ ਉਹ ਵੇਖੇ ਉਹ ਆਇਆ ਹੋਇਆ ਬਾਈ ਤੱਲੂ ਤੇ ਉਸ ਜਿਹੜੀਆਂ ਨਾ ਆਉਂਦੀਆਂ ਨਹੀਂ ਕਿਉਂ ਚੰਨ ਚੜਾ ਉਹ ਬਰਾਬਰ ਆਉਂਦੀਆਂ ਨਹੀਂ ਸਮਝ ਆਈ ਹੈ ਤੇ ਮੈਂ ਕੀ ਪਿਆਣਾ ਮੈਂ ਕੀ ਪਿਆਣਾ ਤੈਨੂੰ ਜਿਹੜੀ ਪੀੜ ਆਉਂਦੀ ਨਾ ਮੇਰਾ ਪਿਓ ਮੈਨੂੰ ਤਾਂ ਕੋਈ ਬੇਮੀ ਪੈਂਦਾ ਪਿਆ ਜੀ ਉਹ ਇਤਰਾ ਸਫਰ ਸ਼ਰਮ ਕਾ ਪਤਾ ਹੈ ਕਿ ਉਸ ਦੇ ਜ਼ਿਹਨ ਚ ਇੰਨੇ ਕਾ ਗੱਲ ਜਾਸੀ ਮੋੜ ਸਿਰ ਲਾਇਆ ਜਾਸੀ ਕੰਮ ਤੇ ਅੱਗੇ ਸ਼ਰਮ ਪੈਸਾ ਦੇ ਚੋ ਤੂੰ ਬੋਤਲ ਫਾਦ ਲੱਗ ਸ਼ਰਮ ਕਰ ਸ਼ਰਮ ਕਰ ਹਲਕੇ ਦਾ ਪਾਣੀ ਪੀਵਾਵਣੇ ਸ਼ਰਮ ਕਰ ਮੈਂ ਆ ਬੋਤਲ ਲੈ ਮਨਾ ਦੀ ਵਾਸਤੇ ਉਠੀ ਮੈਂ ਅਮਰ ਸੋਚੀ ਪਾਏ ਗਏ ਆ ਅੱਬਾ ਮੈਂ ਦੇ ਛੜ ਮੈਂ ਲੈ ਆਉਣਾ ਜਾ ਕੇ ਜਿਹੜੇ ਮੈਂ ਤੈਨੂੰ ਪਿੱਛੇ ਦਿੱਤਾ ਨਹੀਂ ਨਹੀਂ ਅੰਦਰ ਪੈਨ ਟਰੰਕ ਦੇ ਥੱਲੇ ਹਲਾ ਆ ਦੇਖਾ ਸਾਡੇ ਪਿਓ ਦਾ ਕੋਲ ਨਹੀਂ ਮੈਂ ਤੈਨੂੰ ਇੱਕ ਗੱਲ ਕਰਾਂ ਤਾਂ ਬਸ ਤੱਕ ਪਰ ਆਖਣਾ ਤਾਂ ਨਹੀਂ ਚਾਹੀਦਾ ਪਰ ਪਤਾ ਨਹੀਂ ਕੀ ਗੱਲ ਹੈ ਮੇਰਾ ਦਿਲ ਡਰਦਾ ਬੈਠਾ ਹੈ ਕਿਉਂ ਅੱਬੇ ਦੇ ਨਾ ਭਾਈ ਨੂੰ ਵੇਖ ਕੇ ਰੰਗ ਉੱਡ ਗਏ ਨੇ ਤੇ ਮਾਂ ਨੂਰ ਦੇ ਵੀ ਤੋਤੇ ਉੱਡੇ ਖਲੇ ਨੇ ਤੇਰੇ ਅੱਖ ਨੂੰ ਤੇਰੇ ਮੈਂ ਮਾਰਨੀ ਮੂੰਹ ਦੇ ਉੱਤੇ ਤੂੰ ਕਿਦੇ ਰਹਿਣਾ ਤੈਨੂੰ ਘਰ ਦਾ ਕੋਈ ਨਹੀਂ ਪਤਾ ਮੈਂ ਜਸਟ ਟਾਈਮ ਗੱਲ ਕਰਾਂ ਅੱਬਾ ਮੇਰੇ ਮੂੰਹ ਉੱਤੇ ਝਿੜਕ ਲੈਂਦਾ ਮੂੰਹ ਇੱਥੇ ਵੇਖ ਨੂੰ ਤੇਰੇ ਸਾਹਮਣੇ ਮੇਰੇ ਨਾਲ ਕੀ ਕਵਾ ਕੀਤੀ ਐ ਉਹ ਬੜੀ ਤੂੰ ਪਰੇਸ਼ਾਨ ਹੋ ਦਈ ਮੈਂ ਐਡੇ ਉਸ ਹੱਥ ਅਦਾਲਤ ਆ ਤੇ ਛੁੱਟੀ ਲੈ ਤੇ ਆਇਆ ਮੇਰਾ ਪ੍ਰਦੇਲ ਤਾਂ ਰਹਿੰਦਾ ਮੈਂ ਤਾਂ ਆਪਣੀ ਸਮਝ ਤੋਂ ਲਵਾਦਾ ਹਫਤਾ ਮੈਨੂੰ ਪੂਰਾ ਹੋ ਗਿਆ ਨਹੀਂ ਮੈਂ ਪਰੇਸ਼ਾਨ ਕੋਈ ਨਹੀਂ ਮੈਂ ਤਾਂ ਖੁਸ਼ ਆ ਪਈ
ਚੰਦੀ ਤੁਸੀਂ ਤੇਰੇ ਚਿਹਰੇ ਤੇ ਤੁਸੀਂ ਮੈਨੂੰ ਦਿਸਦੀ ਤਾਂ ਤਾਂ ਨਹੀਂ ਭਾਈ ਅਸਲ ਪਤਾ ਕਿਉਂ ਇਸ ਤਰ੍ਹਾਂ ਚਿਹਰਾ ਮੇਰਾ ਬੇਟੀ ਤੂੰ ਸਮੇਂ ਦਾ ਸਿਆਈ ਕੋਈ ਨਹੀਂ ਹੈ ਨਾ ਹੋ ਮੈਂ ਉਹ ਦਿੱਤਾ ਜਿਹੜਾ ਅੰਦਰੇਜ਼ ਨਹੀਂ ਦਿੰਦੇ ਸਰਪ੍ਰਾਈਜ਼ ਮੈਂ ਉਹ ਸਰਪ੍ਰਾਈਜ਼ ਰਾਤ ਨਾਲੇ ਦੱਸ ਭਾਈ ਤੂੰ ਮੈਨੂੰ ਫੋਨ ਤੇ ਉਹਨੂੰ ਚਲੇਂਦੀ ਫੋਨ ਤਾਂ ਮੈਂ ਕਰੈਂਦੀ ਆ ਭਾਈ ਮੈਂ ਕੀ ਕਰਾਂ ਉਹ ਅੰਮੀ ਉਹਦੀ ਕਾਲ ਛਾਲ ਆ ਵੈਂਦੀ ਹੈ ਫੋਨ ਤੁਹਾਨੂੰ ਕਰੈਂਦੀ ਆ ਉਸ ਦਿਨ ਤੁਹਾਨੂੰ ਕੀਤਾ ਤੁਸੀਂ ਆ ਕੇ ਬਿਨਾ ਫੋਨ ਕੀਤਾ ਕਰਦੇ ਸੀ ਤੂੰ ਵਿੱਡੀ ਦੂੜ ਮਰੇਂਦੀ ਭਾਈ ਥੋੜੀ ਫੀਨੀ ਅਲਾ ਬਾਜੇ ਮੋਟਰ ਤੇ ਚੱਲੀ ਐ ਹਾਲ ਤੇ ਨਾ ਵੀ ਉੱਥੇ ਨਹੀਂ ਮੈਂ ਮੋਟਰ ਤੇ ਕੋਈ ਜਾਣਾ ਅੱਛਾ ਗੱਲ ਸੁਣ ਮੋਟਰ ਤੇ ਮੈਂ ਨਹੀਂ ਜਾਂਦੀ ਕਿਉਂਕਿ ਬਾਹਰ ਗਰਮੀ ਕਿਤਨੀ ਹੈ ਭਾਈ ਮੇਰਾ ਦਿਲ ਨਹੀਂ ਕਰਦਾ ਮੈਂ ਘਰੋਂ ਬਾਹਰ ਨਿਕਲਾਂ ਤੇ ਤੁਸੀਂ ਕਦੋਂ ਜਾਵਣਾ ਵਾਪਸ ਲੈ ਅਮਦੀ ਦੂਆ ਦੇ ਤੇ ਮਰੇ ਦਿਨ ਤਰੀਆ ਅਜੇ ਅੱਜ ਤਾਂ ਮੈਂ ਆਇਆ ਮੈਨੂੰ ਢੱਲਾਂ ਨੂੰ ਵੀ ਥਾਲੀ ਬੈਠੀ ਹੋਈ ਨਹੀਂ ਵੈਸ ਕੁਝ ਤੇ ਪਿਆਰ ਹੈ ਜਾਂ ਛੋਲਿਆਂ ਦਾ ਵਾਟੇ ਮੈਂ ਵੈਸ ਕੁਝ ਨਹੀਂ ਅੱਛਾ ਮੈਂ ਮੋਟਰ ਤੇ ਜਾਂਦਾ ਪਿਆ ਤੇ ਮੋੜ ਮੈਂ ਆ ਜਾਣਾ ਠੀਕ ਹੈ ਜਾਓ ਘੰਟਾ ਦੇ ਨਾਲ ਆਵਿਆ ਚਲੋ ਠੀਕ ਹੈ ਵਾਪਸ ਆਇਆ ਤੈਨੂੰ ਪਿਆਰ ਹੈ ਹਾਂ ਠੀਕ ਮੈਂ ਕਹਿੰਦੀ ਨੀ ਪਿਆਰ ਹੈ ਮੈਨੂੰ ਤੇਰੇ ਨਾਲ ਪਿਆਰ ਤੇਰੀ ਇਹ ਸੋਚ ਹੈ ਮੈਨੂੰ ਤਾਂ ਆਪਣੇ ਸਹਿਲ ਨਾਲ ਪਿਆਰ ਹੈ ਤੇਰੇ ਨਾਲ ਕੋਈ ਨਹੀਂ ਗੱਲਾਂ ਵੇਖ ਕਰੇ ਤਾਂ ਤੇਰੇ ਨਾਲ ਟੂਵੈਲ 'ਤੇ ਜਾਵਾਂ ਟੂਵੈਲ ਛੋੜ ਮੈਂ ਤੇਰੇ ਨਾਲ ਬਾਹਣਾ ਨਹੀਂ ਮਨਜ਼ੂਰ ਕਰਨ ਦੀ ਪਤਾ ਮੇਰੀ ਕਿਹੜੀ ਮਜਬੂਰੀ ਹੈ ਪਰ ਫਜ਼ੂਲ ਹਾਨੀ ਹਾਂਜੀ ਅੰਮੀ ਇਹ ਮੈਨੂੰ ਦੱਸੋ ਹਾਂ ਕਿਉਂ ਤੇਰਾ ਤਾਂ ਹਜੇ ਤੱਕ ਕੋਈ ਨਾ ਆਇਆ ਪਤਾ ਨਹੀਂ ਅੰਮੀ ਦਾ ਬਾਜ਼ਾਰ ਗਿਆ ਆਈ ਅੱਬਾ ਚੰਗਾ ਬਾਜ਼ਾਰ ਗਿਆ ਬਈ ਵੇਖ ਵੇਖ ਕੇ ਅੱਖੀ ਥੱਕੀਆਂ ਬੈਠੀਆਂ ਨਾ ਆਇਆ ਤੇ ਨਾ ਕੋਈ ਕਰਦਾ ਕੋ ਕਲੀਆਂ ਲੱਗ ਜਾਂਦੀਆਂ ਘਰ घर को बंदा ही कोई ना आई को कम अज कम बंदा बुआ चना मार के नाल ਮੈਂ ਕਹ ਰੋਜ਼ ਆਂਦੀ ਰਹਿੰਦੀ ਅੱਬੇ ਚੱਲ ਜਾਵਣਾ ਤੇ ਇਹਦੇ ਘਰ ਹੋਇਆ ਇਹ ਨੇੜੇ ਨੇੜੇ ਤੇ ਹਫਤੇ ਬਾਅਦ ਦੋ ਹਫਤੇ ਬਾਅਦ ਬੰਦਾ ਆਂਦਾ ਰੋਜ਼ ਪਿਛਲੇ ਮੰਗਲ ਨੂੰ ਆਈ ਆਮ ਯਾਦ ਕਰ ਬਿਲਕੁਲ ਤੇਰੀ ਗੱਲ ਉੱਠੀ ਖਲੋ ਪਿਓ ਨੂੰ ਪਾਣੀ ਪੀਵਾ ਲੈ ਪਾਣੀ ਨਹੀਂ ਰਾਨੀ ਮੂੰਹ ਮੈਂ ਨਹੀਂ ਪੀਂਦਾ ਪਾਣੀ ਤੇ ਚਲੀਏ ਗੋਸ਼ਤ ਲਾਇਆ ਹੈ ਢੇਰ ਸਾਰਾ ਜਿਹੜਾ ਤੇਰੀ ਸ਼ੌਂਕ ਦਾ ਗੋਸ਼ਤ ਹਾਂ ਛੋਟਾ ਗੋਸ਼ਤ ਲਾਇਆ ਹੈ ਤੇ ਕੋ ਬਿੱਲਾ ਵਧਾਈ ਤੋਂ ਰੱਖਿਓ ਆ ਉਹ ਨਾ ਖਰਾਬ ਕਰ ਜਾ ਤੇ ਮੈਨੂੰ ਇਹ ਦੱਸੋ ਬੱਕਰੇ ਦਾ ਕੀ ਕੀਤੀ ਖਲਾ ਕੋਈ ਨੂੰ ਲਊ ਇਸ ਵਾਰੇ ਬੱਕਰੇ ਉਹ ਆਖਿਆ ਆ ਬੱਕਰਾ ਲੈ ਲੈਣਾ ਹਾਂ ਉਹ ਤਾਂ ਕਿ ਬੱਕਰਾ ਚੰਗਾ ਹੈ ਮੈਂ ਤੂੰ ਜਿਹੜਾ ਹੈ ਨਾ ਵੱਡਾ ਗੋਸ਼ਤ ਨੂੰ ਖਵੀਂਦਾ ਮੈਨੂੰ ਲਾਇ ਕੇ ਦੇ ਬੱਕਰਾ ਜਿਹੜੇ ਮਾਂ ਨਾਲ ਆ ਗਈ ਚੰਗਾ ਕੀਤਾ ਚਾਹ ਦਾ ਗੁੱਟ ਬਣਵਾ ਦੀ ਵਾਉ ਪੀਨਾ ਹੁਣ ਚਾਹ ਪੀ ਆਇਆ ਅੱਬਾ ਲਵੇ ਮੁੜ ਹੁਣ ਤਾਂ ਦੱਸੀ ਜਾ ਵੀ ਕਿ ਘਰ ਵੈਂਦੇ ਪਏ ਪਤਾ ਨਹੀਂ ਇੱਥੇ ਵਧੇ ਪਾਣ ਕਿਦਾਂ ਹੋ ਰਾਈ ਹੋ ਜਾ ਤੇ ਬੇਲੀ ਵੀ ਹੋ ਜਾ ਦੋਹਾਂ ਗੱਲਾਂ ਹੋ ਗਈਆਂ ਅਪੂਰ ਦੇ ਜਮੇ ਹਾਂ ਚਲੀਏ ਮੁਕਾਰ ਨਾਲ ਮੈਂ ਹੁਣ ਮਿਲਣਾ ਹੀ ਗਏ ਨਾਲੇ ਆਇਆ ਵਧਾਈ ਭਾਈ ਆਇਓ ਆ ਹਾ ਅਸਲਾਮ ਅਲੈਕੁਮ ਉਹ ਬਿਸਮਿਲਲਾ ਕਰਾਂ ਕੀ ਹਾਲ ਹੈ ਜੀ ਇੱਧੇ ਆ ਬੋ ਕਿਦੇ ਤਿਆਰੀ ਕਿਦਾਂ ਮਲੂ ਮੰਦਾ ਬੈਠੀ ਵੈਂਦੀ ਪਈਆਂ ਘਰ ਮੇਰਾ ਪਿਓ ਹੁਣ ਹੇਕਾ ਦੀਵਾਰ ਜੀ ਅਮਨੀ ਹੈ ਤੇ ਦੋ ਦੀਵਾਰ ਹੈ ਕਿਤੇ ਗਈ ਕਰ ਕੋਈ ਨਹੀਂ ਅੱਬਾ ਬੂਏ ਗਵਾੜ ਤਾਂ ਘਰ ਹੈ ਚੋਖਾ ਦੂਰ ਹੈ ਤੇ ਨਿਤ ਨੇ ਤਾਇਆ ਮੁੜੋ ਨਾ ਬੇ ਲੱਸੀ ਯਾਰ ਬੰਦਾ ਹਾਂ ਤੇ ਬਹਿ ਜਾਂਦਾ ਕੱਪੜਿਆਂ ਦੇ ਦੋ ਜੋੜਿਆਂ ਧੋ ਕੇ ਦਿੱਤੀ ਜਾਵੇਂ ਆ ਉਹ ਤੇ ਨੋਹਾਂ ਨੂੰ ਦੋ ਦੇਣੀ ਆ ਧੋ ਕੇ ਦਿੱਤੀ ਜਾਵੇਂ ਹੁਣ ਇਹ ਗੱਲ ਉਦਾਈ ਮੇਰੇ ਘਰ ਉੱਥੇ ਧੋ ਦੇ ਸਾਂ ਇੱਥੇ ਮੈਂ ਤੈਨੂੰ ਧੋਕ ਦੇ ਮੇਰਾ ਪਿਓ ਮੈਂ ਤੇ ਨੋਹਾਂ ਨੂੰ ਆਖਿਆ ਹੀ ਕਦੀ ਨੂੰ ਹੋਰ ਨੂੰ ਕਰੰਦਾ ਉਠਾ ਦੇ ਕੋ ਰਾਓ ਕਰਮਾ ਲਿਆ ਨਹੀਂ ਦੀ ਦੇ ਬੂਏ ਤੇ ਕਿਉਂ ਰਾ ਕਿਉਂ ਮੈਂ ਨਾ ਲੂਲਾ ਮੁੰਡਾ ਕਾਣਾ ਅਸਲਾਮ ਅਲੈਕੁਮ ਆਈਏ ਤਲੇ ਖਾਨ ਕੀ ਹਾਲ ਹੈ ਉਹ ਠੀਕ ਵਨਾ ਚੰਦਾ ਬਾ ਲੇਟ ਹੁੰਦੀ ਪਈ ਏ ਫੋਨ ਆ ਦਿਆ ਮੈਂ ਜਾਂਦਾ ਪਿਆ ਆ ਜਲਦੀ ਜਾ ਤੂੰ ਤੇ ਇਹ ਕੀ ਹੈ ਹੈ ਉਹ ਮੇਰੀ ਭੈਣ ਜਿਹੜੀ ਨੌਤਰੀ ਹੁੰਦੀ ਐ ਨਾ ਉਹ ਨੌਤਰੀ ਹੁੰਦੀ ਮਾਲਿਤ ਮਾਲਿਤ ਹੀ ਹੁੰਦੀ ਜਿਹੜਾ ਚੰਦਾ ਤਾਰ ਲਾ ਉਹ ਮਾਲਿਤ ਹੀ ਬਣਦਾ ਇਹ ਇੰਨੇ ਉਤਰੀ ਐ ਹਨਾ ਉਹਨੇ ਫੋਨ ਦਿੱਤਾ ਭਈ ਸਾਮ ਆ ਦੇ ਤੇ ਜਲਦੀ ਜਲਦੀ ਆ ਤੇ ਮਾਂ ਨੂਰ ਵਧੀ ਤਾਂ ਹੀ ਨਹੀਂ ਉਹਨੂੰ ਦੱਸ ਛੱਡੀ ਵੀ ਮੜੋ ਵਾ ਮੈਂ ਦੱਸ ਛੁੜੇ ਸਾਂ ਘਰ ਜਾਂਦੀ ਪਈਆਂ ਤੇ ਉਹਦੇ ਕੋਲ ਹੁਣ ਮਿਲ ਕੇ ਜਾਵੀ ਮੁੜ ਕੀ ਤੇ ਨਿਕਲੀ ਹੋ ਤੇਰੇ ਮੈਂ ਦੱਸ ਘਰ ਬਾਹ ਸਕਦੀ ਉਹ ਮੇਰਾ ਪੁੱਤ ਮੈਂ ਦੱਸ ਛੁੜੇ ਸਾਂ ਕੰਮ ਮੋੜ ਮੋੜ ਨੂੰ ਲੱਭਦੇ ਜਾਂਦਾ ਪਿਆ ਬਾ ਜਾਗਾ ਫੋਨ ਦਿੱਤਾ ਉਹਦਾ ਨੰਬਰ ਮਸਰੂਫ ਹੈ ਉਹਨੂੰ ਸੌਪਿਆ ਮੰਗਾ ਪਹੁੰਚ ਕੇ ਕਾਲ ਕਰੀ ਤੇ ਦੱਸੀ ਮੈਨੂੰ ਬਈ ਖੈਰ ਕਰੀਅਤ ਨਾਲ ਪਹੁੰਚ ਗਏ ਹੁਣ ਮੈਂ ਤੁਰਬਾਨੀ ਤੇ ਆਵਣਾ ਹੈ ਹੈ ਤੁਰਬਾਨੀ ਤੇ ਅੱਲਾ ਖੈਰ ਕਰੇ ਸੀ ਬਾਰਾਂ ਦੇ ਰਾਏ ਗਣ ਖੈਰ ਜੇ ਅਗਰ ਛੁੱਟੀ ਮਿਲੀ ਤੇ ਕੁਰਬਾਨੀ ਤੇ ਆ ਜਾਵੀਂ ਜੇ ਨਾ ਮਿਲੀ ਨਾ ਤੇ ਐਡੀ ਗੱਲ ਲਿਖਾਈ ਨਹੀਂ ਐਦੂ ਵੈ ਪਿਓ ਨਾ ਅੱਬਾ ਧਾਰਤਾ ਮੈਂ ਆਵਣਾ ਹੈ ਮੈਂ ਨਾ ਮਾਂ ਨੂਰ ਨੂੰ ਨਾ ਵੇਖਾਂ ਤਾਂ ਮੈਨੂੰ ਨੀਂਦ ਨਹੀਂ ਠਾਈ ਨਹੀਂ ਆਵਣੀ
ਤੇ ਲੈ ਕੇ ਆਵੀ ਪਿਓ ਬਿਰਾ ਦੇ ਵੀ ਕੱਪੜੇ ਤੇ ਸਵਾਣੀ ਦੇ ਵੀ ਲੈ ਕੇ ਆਵੀ ਐ ਚਲੋ ਚੰਦਾ ਹੁੰਦੀ ਤੇ ਗੋਸ਼ਤ ਦੀ ਈਦ ਐ ਪਰ ਮੋੜ ਵੀ ਚੰਗਾ ਹੁੰਦਾ ਕਪੜਾ ਜੁੱਤੀ ਇੱਜ਼ਤ ਹੁੰਦੀ ਅੱਲਾ ਨੂੰ ਸੌਪੇ ਤੇ ਪੰਨਿਆਂ ਤੇ 12 ਨੂੰ ਸੌਪੇ ਉੱਠੀ ਵੀ ਅਸੀਂ ਵੀ ਉੱਠੀ ਹਾਂ ਉੱਠੀ ਚਲੀ ਅਸੀਂ ਵੀ ਵਹੀਂ ਘਰ ਤਾਂ ਖਾਲੀ ਕਰੀਏ ਆ ਤੂੰ ਰੋ ਮੇਰੇ ਪੁੱਤ ਨੂੰ ਪੰਨਾ ਪਤੋਂਦਾ ਨਾ ਸੋਰ ਹੁੰਦਾ ਓਏ ਘਰ ਰਹਿਣ ਲੱਗ ਗਿਆ ਮੈਨੂੰ ਮੋਰ ਰਹਿਣ ਹੀ ਲੱਗ ਜਾਂਦੇ ਆ ਪਤਾ ਹੈ ਮੇਰਾ ਪਿਓ ਸਾਰਾ ਪਤਾ ਕਿਦੇ ਗਈ ਐ ਸਲਮਾ ਹਾਂਜੀ ਅੰਮੀ ਅਸਲਾਮ ਅਲੈਕੁਮ ਕਿਦੇ ਜਾਓ ਵਹੀਂ ਨਹੀਂ ਆਵਾਂਗਾ ਘਰ ਵਹੀਂ ਨਹੀਂ ਚੰਗਾ ਅੱਲਾ ਸੌਪਿਆਂ ਠੀਕ ਆ ਗਿਆ ਤੇਰਾ ਵਿਰਾ ਤੇ ਹੁਣ ਵਹੀਂਨੇ ਆ ਘਰ ਅਸੀਂ ਚਲੋ ਚਲੋ ਤੋਰੇ ਮੇਰੀ ਜੀ ਠੀਕ ਹੈ ਹਾਂ ਤੇ ਚਾਨੋ ਆ ਘਰ ਹੀ ਗਿਆ ਕਦਾ ਚੱਕਰ ਮਰੇ ਸੇ ਆ ਜਾਸ ਤੂੰ ਤਾਂ ਖੁੱਲੇ ਵੇੜੇ ਆ ਕੇ ਚਗਾਤ ਮਰੇਂਦੀ ਵੱਤ ਤੂੰ ਤਾਂ ਚਾਹਨਾ ਕੋਈ ਬਵੇ ਕੋ ਨਾ ਆ ਤੂੰ ਧਿਆਨ ਰੱਖੀ ਘਰ ਦਾ ਠੀਕ ਹੈ ਠੀਕ ਹੈ ਅੱਗਾ ਘਰ ਤੋਰ ਘਰ ਬੈਠ ਕੇ ਬੈਠ ਸਾ ਅੱਬਾ ਇਸ ਵਾਰੀ ਭਾਈ ਤੈਨੂੰ ਟਾਈਮ ਨਾਲ ਨਹੀਂ ਵਗ ਗਿਆ ਵੇਖ ਲਓ ਦੀ ਸਮਾਣੀ ਦੇ ਕੰਮ ਵੇਖ ਲਾ ਤੇ ਵੈਨੇ ਬਾਕੀ ਘਰ ਵਾਲੇ ਚੰਗਾ ਹੁੰਦਾ ਹੈ ਬੰਦਾ ਅੱਲਾ ਹਾਫਿਜ਼ ਕਰੇ ਤੋੜ ਉੱਥ ਤਾਈ ਛੱਡ ਆਵੇ ਬੂਹੇ ਤਾਈ ਉਹ ਕਿਉਂ ਹੈ ਮਰਦੀ ਪਈ ਹੈ ਇੱਕ ਤਾਂ ਮਜਸਟ ਮਾਰੂਰ ਦੇ ਖਿਲਾਫ ਇੱਕ ਗੱਲ ਜ਼ਰੀ ਇੱਕ ਚੱਕਰ ਆ ਨਾ ਮੇਰੇ ਪਿਓ ਨੂੰ ਆਗ ਲੱਗ ਜਾਂਦੀ ਨਹੀਂ ਨਹੀਂ ਇਹ ਦੱਸੋ ਬਈ ਮਰਦੀ ਪਈ ਏ ਮੈਨੂੰ ਤਾਂ ਕੋਈ ਹੋਰ ਫਿਲਮ ਲੱਗਦੀ ਏ ਡਰ ਡਰ ਮਰ ਮੂੰਹ ਤੇ ਮਰ ਸਾ ਅਲੁੱਥਾ ਠੀਕ ਏ ਚਲੋ ਵੀ ਨਹੀਂ ਹਮਦਾ ਚਲੋ ਮੈਨੂੰ ਸ਼ਰਮ ਨਹੀਂ ਨਾ ਹਮਦਾ ਤੇ ਮੇਰੇ ਪਿਓ ਨੂੰ ਤਾਂ ਬੜਾ ਸ਼ਰਮ ਹਮਦਾ ਮੂੰਹ ਤੇ ਦਾੜੀ ਤੇ ਨਾ ਦਿਲਬੋਰ ਮੈਨੂੰ ਤਾਂ ਪਿਆਦਾ ਦਾੜੀ ਤੇ ਆਪ ਆਪਣੀ ਚਿੱਟੀ ਦਾੜੀ ਦਾ ਕੋਈ ਨਹੀਂ ਹਈਆ ਮੇਰੇ ਪਿਓ ਨੂੰ ਨਾ ਕੋ ਜਾ ਕੇ ਮੈਂ ਵਹਿੰਦਾ ਵੀ ਤਾਂ ਹੈਨ ਪੌਲੇ ਜਣੇ ਨੇ ਮੇਰੇ ਕੋਲ ਕਿਸੇ ਨੇ ਪਤਾ ਨਹੀਂ ਇਹਨੇ ਪਤਾ ਨਹੀਂ ਕੋ ਲੱਗਦਾ ਬਈ ਹੁਣ ਤੂੰ ਮਿਲ ਤਾਂ ਸਹੀ ਚਲੋ ਜਾਂਦਾ ਜੂ ਪਿਆ ਹੁਣ ਟਕੇਰ ਇਹ ਵੀ ਹੈ ਬੇਅਕਲੀ ਜੇ ਚਾਚਾ ਤੱਲੂ ਕੀ ਲੱਗੀ ਹੈ ਉਹ ਤਾਂ ਵਗ ਗਿਆ ਤੇ ਆਲੀਆ ਸਾਰੇ ਵਗ ਗਏ ਨੇ ਆਪਣੇ ਘਰ ਉਹ ਤੱਲੂ ਵਗ ਗਿਆ ਮੈਨੂੰ ਮਿਲ ਕੇ ਨਹੀਂ ਗਿਆ ਮੈਨੂੰ ਦੱਸਿਆ ਹੀ ਨਹੀਂ ਸੂ ਹੁਣ ਇਹ ਜ਼ਰੂਰੀ ਉਸ ਤੈਨੂੰ ਦੱਸਣਾ ਆਈ ਤਾਂ ਇੱਕ ਤਾਂ ਤੂੰ ਜਿਹੜੀ ਹੈ ਨਾ ਪਤਾ ਨਹੀਂ ਇੱਦੇ ਦੁਆਰਾ ਕੀ ਕਰਨ ਜਾਨੀ ਚਾਚਾ ਉਹ ਵਈ ਨਹੀਂ ਆ ਮੈਂ ਤਾਂ ਨਹੀਂ ਵਈ ਨਹੀਂ ਆ ਉਹ ਨਾ ਲੁਆਰਾਲ ਗਈ ਕਰੋ ਲੁਆਰਾਲ ਪਤਾ ਨਹੀਂ ਤੂੰ ਕੀ ਕਰਨ ਜਾਨੀ ਮੈਂ ਚੱਕਲਾ ਬੈਠੋ ਨਾ ਤੂੰ ਲੁਆਰਾਲ ਬਾਂਦੀ ਰਹਿਣੀ ਇਹ ਪੈਰ ਪਾ ਉਰਾਂ ਕਰੋ ਜਾ ਡਿੰਗੇ ਪੈਰ ਕੱਟ ਬੈ ਜਾਂਦੇ ਉੱਥੇ ਬੈ ਜਾਵੋ ਸਿੱਧੇ ਹੋ ਕੇ ਮੈਂ ਇੱਥੇ ਠੀਕ ਬੈਠਾ ਤੇ ਮਿਹਰਬਾਨੀ ਕਰ ਲੁਆਰਾ ਨਹੀਂ ਗਈ ਕਰ ਚਾਚਾ ਮੈਂ ਵੈਸਾ ਵਈ ਨਹੀਂ ਤੁਹਾਨੂੰ ਕੀ ਹੈ ਪਿਆ ਤੇ ਤੂੰ ਸਮੇਂ ਦਾ ਸੇ ਨਹੀਂ ਤੱਲੂ ਨੂੰ 5 ਮਿੰਟ ਤਾਂ ਬਵਾ ਹੀ ਲਵੋ ਆ 5 ਮਿੰਟ ਕੀ ਬਹਾ ਲਿਆ ਅੰਦਰ ਜਾ ਤੇ ਜਿਹੜਾ ਮੇਰਾ ਕਪੜਾ ਨਹੀਂ ਜੋੜਾ ਨੇ ਨੀਲੇ ਰੰਗ ਵਾਲਾ ਉਤਲੇ ਸੰਦੂਕ ਵਿੱਚ ਪਏ ਉਹਨੂੰ ਕੱਟ ਅੱਛਾ ਮੈਂ ਕੱਟ ਦੇਣੀ ਆ ਉੱਠੀ ਖਲੋ ਮੁਰ ਕੱਟ ਦੇਣੀ ਹੈ ਉਹ ਕਿਹੜਾ ਪਤਾ ਲੱਗਣਾ ਆਪ ਦਾ ਨਾਮ ਅਗੇ ਇਸ ਬਿਜਲੀ ਇਤਨਾ ਤੰਗ ਕੀਤਾ ਹੋਇਆ ਹੈ ਇੱਕ ਘੰਟਾ ਖਲੋਂਦੀ ਤੇ ਵੱਟ ਵਾਗ ਵੈਂਦੀ ਏ ਸਾਰਾ ਦੇਹ ਬੰਦਾ ਜ਼ਲੀਲ ਹੋ ਵੈਂਦਾ ਕੱਪੜੇ ਧੋਂਦਾ ਜੇ ਦੇ ਮੈਂ ਮਸ਼ੀਨ ਲਾਵਾਂ ਨਾ ਮੈਂ ਸਾਰਾ ਦੇਹ ਤੰਗ ਹੋਣੀ ਆ ਮੈਂ ਤਾਂ ਇੱਕ ਹੋਰ ਟੈਨਸ਼ਨ ਲੱਗੀ ਖਲੋਤੀ ਏ ਅੱਜ ਮੈਨੂੰ ਸਹੁਰੇ ਆਪਣੇ ਦਾ ਲਹਿਜਾ ਚੰਗਾ ਨਾ ਹੀ ਲੱਗਦਾ ਪਿਆ ਕਿ ਮੈਂ ਚੇਂਜ ਚੇਂਜ ਹਾਈ ਪਿਆ ਕਿਉਂ ਲੋਹਾਰਾ ਦੇ ਘਰ ਦੀ ਗੱਲ ਕਰਿੰਦਾ ਪਈ ਕਿ ਨਹੀਂ ਮੇਰੀ ਕੋਈ ਗੱਲ ਇਹਨੂੰ ਕਹਿ ਕਰ ਤਾਂ ਨਹੀਂ ਛੋੜੀ ਨਹੀਂ ਪਤੇ ਮੇਰੇ ਕਰੀਬ ਕਰੀਬ ਇਤਨਾ ਕੋਲ ਕੋਲ ਹੁੰਦਾ ਪੈਂਦਾ ਉਹਨੂੰ ਇਹ ਹੀ ਪਤਾ ਕਿ ਮੇਰੀ ਨਹੁੰ ਹੈ ਪਈ ਸੋਰੀ ਕਦੀ ਨਾ ਨਹੁੰਾਂ ਦੇ ਕੋਲ ਬੈਠੇ ਇਤਨਾ ਕਰੀਬ ਹੋ ਕੇ ਅਤੇ ਮੈਨੂੰ ਇੰਝ ਸਵਾਲ ਆਉਂਦਾ ਜਿਵੇਂ ਅਗਲੇ ਸਵਾਣੀਆਂ ਨੂੰ ਆਉਂਦੇ ਨੇ ਆ ਹੀ ਕਰਚਾ ਆ ਹੀ ਕਰਚਾ ਮੈਨੂੰ ਤਾਂ ਸ਼ੱਕ ਹੈ ਕਿ ਸਹਿਲ ਦੇ ਪਾਰੂ ਕਹਿ ਦੱਸ ਛੋੜਿਆ ਇਹ ਮੇਰਾ ਸੋਹਣਾ ਰੱਬ ਅੱਲਾ ਖੈਰ ਕਰੇ ਇਹਨੂੰ ਨਾ ਪਤਾ ਲੱਗੇ ਕੋਈ ਬੰਦਾ ਹੀ ਇਹਨਾਂ ਨਾ ਦੱਸੇ ਕਿ ਮੇਰੀ ਖੈਰ ਕੋਈ ਨਹੀਂ ਆਉਣੀ ਮੈਂ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪੈ ਗਈਆਂ ਕੱਪੜੇ ਧੋਵਾਂ ਅਜੇ ਮੈਂ ਰੋਟੀ ਪਕਾਵਣੀ ਪੱਚੀ ਨਹੀਂ ਆਉਂਦਾ ਮੁਲਕ ਪੱਚੀ ਨਹੀਂ ਆਉਂਦਾ ਬਈ ਛੱਜ ਮੰਗ ਕੇ ਲੈ ਗਈ ਤਾਂ ਅੱਜ ਤੋਂ ਬਾਅਦ ਤੋਂ ਇਹਨਾਂ ਨੇ ਛੱਜ ਦਿੱਤਾ ਨਾ ਗਵਾਡਣੀ ਨੂੰ ਤੇ ਮੁੜ ਵੇਖੀ ਨਹੀਂ ਦੇਂਦੀ ਅੰਮੀ ਮੈਂ ਹੁਣ ਉਹ ਦੀ ਤੂੰ ਵੇਖ ਉਹਦੀ ਹਾਲਤ ਸਾਰੀ ਖਰਾਬ ਚ ਕੀਤੀ ਇਹਨੇ ਪਤਾ ਹੀ ਨਹੀਂ ਅੱਜ ਕੱਲ੍ਹ ਉਹ ਨਾਂ ਦੇ ਛੂਰ ਚਾ ਕੇ ਵਧੇ ਅੰਜੜ ਬਾ ਲਾਨ ਤੇ ਮੁੜ ਦਿੱਤਾ ਕਿਸ ਵਾਸਤੇ ਆਈ ਆ ਤੈਨੂੰ ਮੈਂ ਕਿਤਨੇ ਵਾਰੀ ਆਖਿਆ ਵੀ ਚੀਜ਼ਾਂ ਹੁਣ ਨਹੀਂ ਸੋਖੀਆਂ ਲੱਭਦੀਆਂ ਮੈਂ ਤੇ ਇਹ ਜਿਸ ਨੂੰ ਆਪਣੀ ਜੇਬ ਬਰਾਬਰ ਰੱਖ ਹੋਇਆ ਛਾ ਮੇਰੇ ਕੋਲ ਮਾਂ ਦੇ ਕੇ ਹੁਣੇ ਇਸ ਨਾਲ ਦਾਣੇ ਛੰਡੀ ਤੇ ਰਹੀ ਦੂਵੇ ਅੱਜ ਕੱਲ ਤੀਲੀਆਂ ਦੇ ਛਾਜ ਕਿਦੋਂ ਲੱਭਦੇ ਨੇ ਅੰਮੀ ਮੇਰੇ ਕੋਲ ਮੰਗ ਕੇ ਗਈਆਂ ਨੇ ਬਸ ਦਾਣੇ ਛੰਡਣੇ ਨੇ ਉਹਦਾ ਬਾਲ ਲਈ ਉਹਦਾ ਤਾਂ ਛੂਰ ਕੋਲ ਮੈਂ ਖੁੱਥਾ ਛੂਰ ਕੋਲ ਖੁੱਥਾ ਕੰਮ ਵੇਖ ਲਾ ਅੱਜ ਤੋਂ ਪਿੱਛੇ ਦੇ ਆਵੇਂ ਮੈਂ ਇਹਨਾਂ ਦਾ ਨੱਕ ਬੰਦੇ ਸਾਂ ਮੈਂ ਤਾਂ ਮਾਂ ਬਣਵਾ ਦਿੱਤਾ ਤੇ ਅੱਜ ਤਾਈ ਵੇਖ ਇਸ ਨੂੰ ਮੈਂ ਹੀ ਸੰਭਾਲ ਕੇ ਰੱਖਿਆ ਮੈਂ ਉੱਤੇ ਮੁੰਡੂ ਲੀਰਾਂ ਲਾ ਛੜੀਆਂ ਬਣਾ ਖਰਾਬ ਹੋ ਸੀ ਤੇ ਨਾ ਮੈਨੂੰ ਬਾਰ ਬਾਰ ਬਣਵਾਉਣਾ ਪਉਸੀ ਤੂੰ ਵੇਦੀ ਪਈ ਆ ਸਾਰੀ ਕੰਨੀ ਭੰਨੀ ਖਲੋਤੀ ਹੱਥ ਲਾਏ ਨਾ ਕਹੀ ਦੂ ਬਈ
ਤੁਸੀਂ ਆਪ ਰੋਕੋ ਉਹਨਾਂ ਨੂੰ ਮੈਂ ਕਿਉਂਕਿ ਛੋਟੀ ਆ ਮੈਂ ਉਹਨਾਂ ਨੂੰ ਮਨਾ ਨਹੀਂ ਕਰ ਸਕਦੀ ਕਿ ਸਾਡੇ ਘਰੋਂ ਚੀਜ਼ ਲਵਣ ਨਾ ਪਰ ਮੈਂ ਜੋ ਮਨਾ ਕਰੇਨੀ ਆ ਜਦਾਂ ਅਸਾਂ ਕਦੀ ਨਹੀਂ ਕਿਸੇ ਨਾਲ ਵਰਤਿਆ ਨਾ ਸਾਡੇ ਨਾਲ ਕੋਈ ਵਰਤੇ ਨਾ ਦਿੱਤੀ ਕਰ ਕਿਸੇ ਚੀਜ਼ ਦੇ ਨਾਲ ਲਈ ਕਰ ਠੀਕ ਹੈ ਮੈਂ ਦਿਹਾੜੀ ਤਮਾਸ਼ਾ ਹੀ ਖਤਮ ਕਰ ਕੋਈ ਨਹੀਂ ਆਈ ਬਿਜਲੀ ਬਿਜਲੀ ਕਿੱਥੇ ਆਈ ਮੁੱਢੋਂ ਆਵਣ ਦਾ ਨਾਂ ਹੀ ਨਹੀਂ ਲੈਂਦੀ ਪਈ ਦੰਮੀ ਦਾ ਹੀ ਉਹ ਪੱਖਾ ਜਲ ਜਲ ਰੱਖ ਨਾ ਰਾਨੇ ਜੁਨਾਬ ਵਿੱਚੋਂ ਪਤਾ ਨਹੀਂ ਕਿਹੜੀ ਕਹਾਰੀ ਲਾਈ ਇਹਨੇ ਇਹ ਤੱਪਾ ਕਿਹੜੇ ਬਣ ਗਈ ਹੈ ਪਤਾ ਨਹੀਂ ਕੋਈ ਨਹੀਂ ਪਤਾ ਤੇ ਆਟੇ ਦੀ ਸੁਣਾ ਚੋਖਾ ਪਿਆ ਕੋ ਦਾਣੇ ਛੰਡਣ ਕੱਢਣ ਵਾਲੇ ਤਾਂ ਦੱਸ ਮੈਨੂੰ ਅੰਮੀ ਦਾਣੇ ਤਾਂ ਹੈ ਛੰਡਣ ਵਾਲੇ ਥੋੜਾ ਜਿਹਾ ਆਟਾ ਪਿਆ ਦੋ ਇੱਕ ਡੰਗ ਕੱਢਦਾ ਹਾਂ ਦੋ ਇੱਕ ਡੰਗ ਕੱਢਦਾ ਚਲੋ ਸ਼ੁਕਰ ਹੈ ਦੋ ਡੰਗ ਨਿਕਲ ਜਾਵੇ ਮੁੜ ਕੱਲ੍ਹ ਤਾਈ ਮੁੜ ਛੰਡ ਲਸਾਂ ਨਹੀਂ ਤਾਂ ਪਿਓ ਤੇਰੇ ਨਾਲ ਗੱਲ ਕਰੇ ਸਾਂ ਉੱਥੋਂ ਚੱਕੀ ਵਾਲੇ ਦੇ ਕੇ ਤੇ ਪਿਆ ਕੇ ਸਾਨੂੰ ਦੇਸੀ ਚਾਹ ਉਹ ਆਪੇ ਵਿੱਚ ਮਸ਼ੀਨ ਆਉਂਦੀ ਹੈ ਸਾਫ ਹੀ ਕਰ ਲੈਂਦੇ ਹਾਂ ਤੇ ਮੈਂ ਹੋਸ਼ੋ ਦਾ ਕਿਦੇ ਲੱਗ ਗਏ ਜਾਂ ਗਰਮੀ ਦੇ ਵਿੱਚ ਕਹਾਰੀ ਲੱਥੀ ਖੜੀ ਹੈ ਅੰਮੀ ਵੇੜੇ ਦੇ ਵਿੱਚ ਕਾ ਝਾੜੀ ਲੈਨੇ ਆ ਬਿਸਮੁੱਲਾ ਆਬੂ ਤੋਂ ਪਾਸ ਲੈ ਕੇ ਆਇਆ ਖੜਾ ਆਇਆ ਨਹੀਂ ਕਰੇ ਨਾ ਇਹ ਰੱਖ ਕਿਥੇ ਧੁੱਪ ਤੇ ਅੱਛਾ ਇਹ ਸੁੱਕੇ ਧਿਆਨ ਨਾਲ ਰੱਖੀ ਇਹ ਬਹੁ ਮਹਿੰਗਾ ਜਿਹਾ ਲਿਆ ਬਲਕੀ ਹੈ ਇਹ ਬਲਕੀ ਨਹੀਂ ਦੇਸੀ ਹੈ ਬਲਕੀ ਨਾਲ ਮੈਂ ਖੂ ਖੂ ਕੀਤੀ ਰੱਖਾਂ ਅੱਲਾ ਨਹੀਂ ਨਹੀਂ ਦੇਸੀ ਹੈ ਅੱਛਾ ਤੇਰੇ ਕੋਲ ਕਸਾਂ ਆ ਲਿਆ ਹਾਂ ਮਹੀਨਾ ਮਾਂ ਨੂਰ ਦਾ ਨਾ ਅਨੇ ਹੱਥ ਕੋਈ ਹੋਰ ਵੀ ਜਾ ਲੱਗਦੇ ਨੇ ਉੱਤੋਂ ਤੇਰੇ ਪਿਓ ਵੀ ਹੱਦ ਕੀਤੀ ਕਰੋ ਤਾਂ ਸਾਰਿਆਂ ਨੂੰ ਕੱਢੀ ਕਰੋ ਪਤਾ ਨਹੀਂ ਗੜਾ ਲੈ ਸ਼ਾਲਾ ਬਲਾਡ ਦਾ ਇੰਜ ਖਲਾ ਹੁੰਦਾ ਹੈ ਹੱਥ ਪੈਰ ਸੁੱਜ ਜਾਂਦੇ ਨੇ ਥੱਲੇ ਲਮਕਾ ਕੇ ਬਾਨੀਆਂ ਤੇ ਤਬੀਅਤ ਖਰਾਬ ਮੈਂ ਆਖਿਆ ਹੀ ਤੇ ਮੈਂ ਜੰਗ ਲੈ ਜਾਣਾ ਤੇਰੀ ਤਬੀਅਤ ਚੈੱਕ ਕਰੇਨਾ ਉਹ ਤੂੰ ਹੁਣ ਆਪਣਾ ਕੋਈ ਸੋਚ ਲਾ ਤੂੰ ਜੇ ਸਿਲਵਕ ਨਹੀਂ ਫਲਾਣੀ ਸ਼ਾ ਲੈ ਲਈਏ ਆ ਦੀ ਦਾ ਫਲਾਣਾ ਦੀ ਜਮਾਨ ਹੈ ਸਾਡੀ ਉਹਦੀ ਕਾਸ਼ਾ ਨਾ ਬਣਾਵਾ ਤੇ ਆਪਣੀਆਂ ਦਾ ਮਰਨਾ ਤਾਂ ਹੈ ਹੀ ਸਹੀ ਹੈ ਕਿ ਮਰਨਾ ਤਾਂ ਹੈ ਬਣੇ ਜੇ ਤਾਂ ਰੜੀ ਮੇਰੀ ਘਟ ਕਿ ਮਰਨਾ ਤਾਂ ਹੈ ਤਾਂ ਮੈਂ ਪਿੱਛੇ ਰੋਂਦਾ ਧੋਂਦਾ ਵਤਾ ਜੀ ਮਣੋ ਮਲੰਗੀ ਉਹ ਗੱਲ ਕਰੇਂਦਾ ਪਿਆ ਹੈ ਮੈਨੂੰ ਸਮਝ ਨਹੀਂ ਆਉਂਦੀ ਮੈਂ ਆਪ ਬਹੁ ਪਰੇਸ਼ਾਨ ਆ ਹਨਾ ਇਸ ਗੱਲ ਤੋਂ ਮੈਂ ਤਾਂ ਇਤਨੀ ਟੈਨਸ਼ਨ ਲਈ ਬੈਠੀ ਹਾਂ ਨਾ ਪਤਾ ਨਹੀਂ ਕੀ ਗੱਲ ਹੈ ਇਸ ਵਾਰੀ ਮੇਰਾ ਵਿਆਹ ਆਇਆ ਨਾ ਹਾਂ ਤੇ ਮਾਂ ਨੂਰ ਦੇ ਅਹੀਂ ਤੋਤੇ ਉੱਡ ਗਏ ਤੇ ਪਿਓ ਤੇਰੇ ਦੇ ਤੋਤੇ ਉੱਡੇ ਹੋਏ ਆਂ ਪਤਾ ਨਹੀਂ ਗੱਲ ਕਿਉਂ ਜੇ ਤੂੰ ਆਇਆ ਹੈ ਨਾ ਚੱਲੂ ਮੈਂ ਬੜਾ ਮੈਂ ਤਾਂ ਗੱਲ ਕਿਵੇਂ ਉਸ ਕਜ਼ੇ ਵੀ ਨਹੀਂ ਪਈ ਦੇਂਦੀ ਕਿ ਮੈਂ ਪਿਓ ਦੇ ਬਾਰੇ ਕਿਵੇਂ ਗੱਲ ਕਰਾਂ ਜਾਂ ਮੇਰੇ ਪਿਓ ਪਤਾ ਨਹੀਂ ਕੀ ਗੱਲ ਹੈ ਯੋ ਜੀ ਕਿਵੇਂ ਹੋ ਸਕਦਾ ਹੈ ਚੰਗਾ ਭਲਾ ਮੇਰਾ ਪਿਓ ਸਾਨੂੰ ਉਤਲਾ ਕਰ ਬਾਓ ਅਹੀਂ ਜਿਨਾ ਕਰ ਫਲਾਣੇ ਘਰ ਮੁੜ ਮੇਰੇ ਪਿਓ ਦਾ ਕੋਲ ਕਿਵੇਂ ਨਿਕਲ ਸਕਦਾ ਮੈਂ ਤਾਂ ਸੋ ਇਸੇ ਵਸਤੇ ਜਿ ਵੀ ਖੈਣਾ ਪਿਓ ਤੂੰ ਦੀ ਨਿਕਲਦੀ ਬਾਹਰ ਕਾਇਨੂ ਭਲੋ ਵੀ ਮੇਰੀ ਤੂੰ ਜਿਹੜੀ ਪਗੜੀ ਸਮਾ ਲਈ ਹੋਈ ਨਾ ਮੇਰੀ ਤਾਂ ਜ਼ਬਾਨ ਹੀ ਜ਼ੇਬ ਨਹੀਂ ਪੈਂਦੀ ਤੇ ਇੱਕ ਗੱਲ ਮੈਂ ਤੈਨੂੰ ਅੱਜ ਦੱਸ ਛੱਡਾਂ ਜੇ ਕਾਈਓ ਜੀ ਗੱਲ ਦਾ ਮੈਨੂੰ ਪਤਾ ਲੱਗ ਗਿਆ ਨਾ ਜੇ ਮੈਂ ਪਿਓ ਦੇ ਕੱਖ ਰੱਖ ਜਵਾਉ ਨਾ ਤਾਂ ਮੈਂ ਵੀ ਵੱਡੀ ਕੁੱਤੀ ਹੋਵਾਂ ਮੈਂ ਆਪ ਹੁਣ ਇਸ ਤੋਂ ਥੱਕੀ ਵਧੀਆਂ ਹੁਣ ਮੈਂ ਤੇ ਆਂਦਾ ਪਿਆ ਹਾਂ ਇਹ ਹੈ ਪਹਿਲਾ ਅੱਲਾ ਕਰ ਵੇ ਤੋਬਾ ਕਰ ਵੇ ਤੋਬਾ ਕੀ ਸਾਰੀ ਜ਼ਿੰਦਗੀ ਤੇ ਤੇਰੇ ਮਾ ਤਾਲ ਹੈ ਜਦੋਂ ਸੋਹਰਾ ਨੋ ਨਾ ਰਲ ਵੈਂਦਾ ਹੈ ਵੇ ਬੈੜਾ ਬਹੁਏ ਕੜਮੇ ਤੇ ਬਹੁਈ ਦੁਆ ਨਾ ਆਈ ਬਾਰਾ ਕਿਸੇ ਹੋਰ ਕੋਲ ਤੁਹਾਡੀ ਹੁੰਦੀ ਸਵਾਣੀਆਂ ਦੀ ਆਦਤ ਚੁੱਲ੍ਹੇ ਤੇ ਬੈਠਾ ਤੰਦੂਰ ਤੇ ਬੈਠਾ ਉਹ ਲਾਲੀਆਂ ਦੀ ਤੁਹਾਡੀ ਗੱਲ ਹੁੰਦੀ ਇਹ ਗੱਲ ਹੋਰ ਦੇ ਕੋਈ ਨਾ ਕੱਢੀ ਤੇ ਮੈਨੇ ਇਸ ਨਹੀਂ ਦੱਸਿਆ ਜਾਂ ਮੈਂ ਵੇਖਿਆ ਪਾਣੀ ਪੀਣਾ ਨਹੀਂ ਮੈਂ ਪਾਣੀ ਪੀਆ ਤੇ ਮੈਂ ਅੱਠਾਂ ਦਾ ਬੰਦਿਆਂ ਦੇ ਕੋਲ ਸੁਣਿਆ ਨਹੀਂ ਆਏ ਅੱਬੇ ਦੇ ਬਾਰੇ ਹੁਣ ਇਹ ਤਾਂ ਬੇਲੀ ਖੇਡਾ ਉਹ ਸਲੀਮ ਉਹ ਰਮਜ਼ਾਨ ਇਹਨਾਂ ਸਾਰਿਆਂ ਮੈਂ ਆਖਿਆ ਵੀ ਐ ਤੇਰੇ ਸਹੁਰੇ ਦੇ ਹੱਥ ਪੈਰ ਸਹੀ ਨੂੰ ਮੈਂ ਅੱਗੋਂ ਉਹਨਾਂ ਦਾ ਮਜ਼ਾਕ ਬਣਾ ਚੁੜੂੰ ਵੀ ਭੈਣਾ ਕਿ ਨਹੀਂ ਹੋ ਸਕਦਾ ਬਾਹਰ ਕਿ ਨਹੀਂ ਕੋਈ ਚੱਕਰ ਚਲਾਈ ਵਾਦਾ ਹੋਵੇ ਉਹ ਖੁਦਾ ਦਾ ਨਾਮ ਮੰਨ ਜੇ ਲੋਕਣੀ ਮੇਰੀ ਕੋਈ ਇੱਕ ਗੱਲ ਅੱਜ ਮੈਂ ਤੈਨੂੰ ਦੱਸਦੀ ਪਈ ਆ ਮੈਂ ਵੇਖਿਆ ਤਾਂ ਹੈ ਅਗਲੇ ਦੇ ਜਿਸ ਲਈ ਆਇਆ ਹੈ ਨਾ ਮੇਰਾ ਵਿਰਾਹ ਅੱਬੇ ਕੋਈ ਨੂੰ ਮਿਲਿਆ ਸੁੱਖ ਦਾ ਐਂ ਪਿਆ ਕਰੇ ਠੀਕ ਹੈ ਹੱਟ ਕੇ ਉਹ ਸੱਕਾ ਮਰੋ ਅਸੀਂ ਸਵਾਣੀ ਮਰੋ ਦੰਦੇ ਰਵੈਨੇ ਬਾਹਰ ਕੇ ਗੱਲ ਬਾਕੀ ਤੇ ਬੇਗੈਰਤ ਇੱਥੇ ਬਾਹਰ ਜਾ ਮੇਰਾ ਹਯਾ ਹੀ ਕੋਈ ਨਹੀਂ ਓਏ ਹੋਏ ਹੋਏ ਉਹ ਮੈਂ ਇਦੂ ਵੇਦਾ ਪੇ ਅਗਲੇ ਦੇ ਆਏ ਮੈਨੂੰ ਕੰਡਾ ਲੱਗ ਗਿਆ ਓਏ ਖੂਨ ਮੇਰਾ ਵਹਿ ਪਿਆ ਅੱਛਾ ਤੇ ਮੇਰਾ ਪਿਓ ਮੇਰੇ ਨਾਲ ਲੜੀ ਜਾਵੇ ਅੱਲਾ ਦੀਆਂ ਸ਼ਾਹੀਆਂ ਮੇਰਾ ਪਿਓ ਉਹ ਆਈ ਪਰ ਮੈਂ ਬਜਦੀ ਦਾ ਆਏ ਠੁੱਡਾ ਆਇਆ ਤੇ ਨਾ ਤਰੁੱਟ ਗਿਆ ਤੇ ਪਿਓ ਮੇਰਾ ਤਰਾ ਰਾਤੀ ਸੁੱਤਾ ਕੋਈ ਨਾ ਆਖੇ ਮੇਰੀ ਦੀਨ ਕੀ ਹੋ ਗਿਆ ਪਰੇਸ਼ਾਨ ਹੋਇਆ ਕਰ ਤੂੰ
ਦੁਆ ਕੀਤੀ ਕਰ ਅੱਲਾ ਇਹਨਾਂ ਨੂੰ ਈਮਾਨ ਦੇਵੇ ਤੇ ਈਮਾਨ ਦੀ ਸਲਾਮਤੀ ਦੇਵੇ। ਇਸ ਜਹਾਨ ਤਾਂ ਮੈਂ ਆ, ਭਾਵੇਂ ਤੂੰ ਹੈ ਤੇ ਭਾਵੇਂ ਕੋਈ ਮਾਨੂਰ ਹੈ ਤੇ ਭਾਵੇਂ ਮੇਰਾ ਪਿਓ ਹੈ, ਗੁਨਾਹ ਇਸ ਜਹਾਨ ਤਾਂ ਰੱਜ ਬੰਦਾ ਕੁਟੇਂਦਾ, ਪਰ ਅਗਲੇ ਜਹਾਨ ਜਾ ਪਤਾ ਲੱਗਦਾ ਕਿ ਸਕੀ ਕੀ। ਹਾਂ ਬਿਲਕੁਲ ਬਿਲਕੁਲ, ਤੌਬਾ ਕਰੀਏ ਜੀ, ਹੈ ਨਾ। बिलकुल मैं जिथे तेरा दिल मैं तेरे बगैर अगे नहीं हलिया एक कातरी क्योंकि बच्ची हूं ब्रह्मा ते जरूरी नहीं के चार पास उलामा डीवे ते मुड़ दीदा करिए के बरिया उससे दा जेंदा तोड़ चले तोड़ चले। आयो आखान ते तुम सुनू हां हां नहीं नहीं, तेरा जिथे सुवांज लगदा कोई रिश्ता दसेंदे करमालिया नहीं, तू भी सुवांज कौन बैठे मैं इथे पेक्या ते ता है कोई ना बैठा जेड़ा के मैं चेक चिकनी के मैं पेक्याल करना मलवेरा ते कर ला मलवेर नु बैठ अज मैं तेन 700 बंदा भी खड़ना जेड़े सवानी दे नाम तो बचणी दे पर कसम है वैसे ही कोई शक नहीं है उस आके हर बर्बादी दे पीछे औरत दा हाथ है, हर कामयाबी दे पीछे भी औरत दा हाथ है। ऐसे तो कोई शक मैं लोड़ का नहीं पकड़ जे मन बना वदो आ मैं मलंगी सदो ओ मेरी समझ नहीं मैं अगले आ देर मलंगी असी ते इत्ते राजी हां आप कदी हो जा हूं तेरी थवानी ते नाल तोड़ नहीं पाई ते गल बोल बैन ने दे हुकम नाल नहीं भाई सा भाई जदा तोए मैनु कदी सुत्ती पई नु सद नहीं मारया के आ मारना मैं आके क्यों ना नहीं पावा तेरे नाल समानी ते चांदी ना मरो चंगो होवे सुख देवे इज्जत देवे ते ओ घरबार लत ना रखे जे तो मैनु सत्ते सुख घरे पे मिल दे ते मैं क्यों वत्ता बार मुंह ऐदा दे मरेंदी तेरा भाई मैं कबर अपनी क्यों गंदी करा। अच्छा मंग दे 25000 रुपया छतरे दा हला छतरा क्या बात है आ देखे ना हिरान हो जाते बछतरा बकरी ते तो 25000 बहु नहीं पैसा ओ ते छतरा भी तो काम मत कर मान ना लूं तो गोश्त की होगी छतरा नहीं बकरा लेना वो बकरा छतरे दे ना होंदे। अच्छा ओ यानी के एक हो गया बकरा बकरा छोटो को छतरा मियां बड़ा सोना तू ना तो और थोड़े हाथ घट के घटा उन आखो 25000 बहु ढेर सारा करमा लिया सारा गोश्त रखी ओ नहीं मैं पत्ती भी कतनी है जे मैं बर्तावना है वो पत्ती है ओ मैं 15000 रुपया पति दे दे छोड़े जेड़े तीन खवामना ओ बकरा नहीं मोड़ बकरिया भी वंड सा इतना मैं खा के ओए होए होए सारे आए फरेज क्यों लई हुई इस तेरे वास्ते लई तू तेज भरो ही भरो बस तो तू भर के हौलू नु खांदी रही अजे तो बड़ा गोश्त खा लेना मेरे जी भी खा लेंगे मैं भी खा लूं समझ आई ते ए मैं बकरा जेड़ा है ना छतरा डाटा सोणा लाल रंग दे ते बड़ा सोना ते मोड़ा दी मेरी बहु शौक है ये दो दड़े पर लाइव सा ये अपना खेल है सी चलो ठीक है जी मैं तुम्हारा सोना हां ते नहीं ओ ओ बोले चा छतरा ठीक है ओए होए होए अल्लाह सोनिया हर दिन एक घर बना ते लायक बना मरद उन्हां नु दे ते काई रन जड़िया है बाहर मुंह मरे दियां ए छड़ देवें तौबा इस्तगफार ते पाक परवरदिगारा मेरी भरजाई नु ईमान दी सलामती दे ते बंदे दी बच्ची बन के बिरा दी इज्जत घर वाले मेरे अपने दी संभाल के रखे मेरा विराशो दा परदेस संदे विच वदाए रुलदा बुशरा तेरा सिर जावे किधर रह गई है धुप ते मैं तो ने जड़े इत्थे बह के ना ते आ जा गई मैनु याद हो गई है के करे नयो भेड़ा के करे नय के करे नयो भेड़ा के करे बो मैं तो गर्मी बो मैं तो आप थक गई। अच्छा तो मैं जड़ा इत सुबह दा जलील होंदा बैठा ओ एक तो मैं घरू चुका के ते तेरी वास्ते आवा लोक छुप के तेनु मिलना है ते उत्तू जनाब और अंदर इतना भी हिया नहीं पाउंदा के ओ आके जरा टाइम दे छड़न सानू हुन मेरी तू गल सुन तू आप थक गया ना लोक छुप के मैं तो भैया मैं थक गया ते आइला ते थक मैं भी गई हैं तेनू लोग चुप के मैं थक गई हाँ एक तो सारे वेंदे रहने के पता नहीं किधर जाती है किधर नहीं बाजारा च मैं थक गई हाँ ठीक है जगह उत्ते हुण लोकां नूं किवें पता लग गया पता लग जांदा है बाजारा च जदों आईदा ये गल तेरी ठीक है भाई हुण जिहड़ा ना आए लोग छुप के मिलण वाली गल जिहड़ी ना हुण कुरआन वाले ते हुण मैं एक तेरे नाल सीरियस गल करदी पई हां ठीक है ना। अच्छा जी करो जी ते तू हुण अपने इहनां घर वालिआं नाल गल कर
मैं तेरे नाल कह करना चाहनी इज्जत दी रहना चाहनी घर दे विच मैं तेरे नाल कोई मजाक कीता मैं भी तो तेरे नाल सीरियस ना मैं भी तेरे नाल शादी करना चाहनी एडी सोहनी छोर कौन हत्थ जावण दे सी तो तू मुड़ तू अपने बहन ना या अपने पियो ना गल क्यों नहीं करदा मैं तेनूं पुछ रहा एक गल दसना पता की हूँ मैं तेनों अपनी इज्जत बनावना है ना तो इस वास्ते बेहतर है कि तेनों मैं अपने घर के हालात भी दस छे करा ठीक है ना हूँ मैं तेनों ये दसदा कि साढ़े घर के हालात फिलहाल नहीं ठीक वो इन के मतलब भाई मेरा बाहर गया हो मतलब बाहर के शहर तेनों इस गल पता भी है मैं तेन दस्या भी है कि वह बाहर शहर जाके तो काम धंधा करता ठीक है मतलब फिलहाल साढ़े इस तरह के हालात नहीं है अबू है मेरा घर तो मैं नहीं घर गल कर सकता प्यो ना तेन पता मेरी शर्म आता है तो तेरी अच्छा बहन भी तो है ना तेरे तो वे तू उस ना गल करो सबर तो कर मैं तेन वो करता पियाँ भाई मेरी बहन है वो मेरे बारे बहुत चंगी है ठीक है ना तो मैं उस गल करदा तो उस मैं आना जरा ना जो भी है तेरे घर जाके तेरे माँ प्यो ना गल कर सी तेरे भैन भराव तेन पता हूँ मैं तेरे बगैर नहीं रह सकती मैं तेरे प्यार ही बहुत करी हूँ तो मैं कोई ना करेंदा तेरे प्यार घड़ियाल लैके मथे ते बांध लवां जिदे गया इत्थे मथे ते लोक गोल्डन है सच्ची दस मैं अपने सोने दी वालियां वेचियां ने तो सोने दी वालियां वेच छड़ियां मतलब तू मेरे काम ना का शामिल देवी सोने दी वाली मैं सोची वदा मैं वेच के मैं तेरे लिए कुछ भी कर सकती हूं कुछ भी मैं के करना तो सोने दी वाली तो वो अंजड़ी वेच छड़ियां वो तो तेरे हिस्से चान जा पर मैं सोची वदा वो वेच के ते हिस्से चान ओ वेच के ते मैं सोने मतलब है तेरा मतलब तेन घर वो सोने दी वाली ढई हो तू ओ वेच खाली मैं सोची वदा वो वेच के ते अच्छा जे मोबाइल ले गल सुन मेरे मां पे मेरे आख्या है बे सारा कुछ तेरा है ठीक है ना और सारा कुछ मेरे नाम है तू बस मेरे नाल ही तू लगता है तू मेरे जायदाद नाल प्यार करता है मेरे नाल नहीं मेनू तेंज लगता है मैं मेरा दिल इंजा दा मैं हला मैं तने खोर गल दसा हाँ। मेनू तेरे को काशा भी नहीं चाहिदी ठीक है ना मेनू ना तेरी जमीन चाहिदी ना जायदाद चाहिदी ठीक है ना बस तेरा प्यो जड़ा ना इंजे बस चार पांच मज्जी ते गाय ते उस तो बाद पांच छे किले नहीं अच्छा मैं मजाक करता पिया मैं यो आदा पिया बस ठीक है तू तेनू मेरा पता कि वलेट के बस मैनू दे छड़न तू मेरी है ना बस मैं अपने घर ले आऊं मैं तेरी हां तेरी रहना मैं तने एक गल दस छड़ा भाई मैं जेड़ा ना शोर शराबे वाला मैं बहन नु आख सा सही ते निकाह दी गल मैं तने पहले कर छड़ा शोर शराबे वाला निकाह सा कोई नहीं करना साडे घर दे हालात खराब है ठीक है ना बस चुप करके निकाह करके तेनू घर लाया सा ते तेनू मैं इस गल दी गारंटी देना तेरे नाल वादा करदा तेनू हमेशा इज्जत देसा बिल्कुल मैं भी इज्जत दा रहना चाहनी बस इस तो बाद के और कुछ नहीं चलो ठीक है मैं घर जानी हां ठीक है मेरी मां मेरा इंतजार करदी होनी है ठीक है चल ठीक उस मेनू आख्या भी रोटियां पका मैं कहा अच्छा मैं अम्मी हां चलो तो हुन वालियां तो वेच छड़ी हुन मेरी घड़ी दा ख्याल रखी हो शादी तो ते मिलदे वी अच्छा डायरेक्ट निकाह ते जे लेवणा ही ना ओ घड़ी पा के मैं जासा हेलो अस्सलाम वालेकुम वालेकुम सलाम क्या हाल है तल्लो जनाब थरिया तुसी सुनाओ मैं ठीक हां तबीयत से ठीक है अल्लाह पाक दी शुक्र आज बड़ा मेरा तो साथ आज सजी आप पे फुर्त दिया तो मैं अच्छा शाला ठहर अबे हुन पता लदा तेरा फोन आ दिया अच्छा तेनु एक फरमाइश करनी आई अगर पूरी करें ता जनाब तू मुंह चुटाट मैं हुने आ जाना धारी अदालत सर में बिठा रहा जा हां एक तो मैंने सोने दे टोपस मुआ के दे चकन्ना वास्ते तो दूसरा कपड़े जूती मैं ला दे सोने दे टोपस हां यार अदले दे तो मैं वाथे आ टोपस ते मैं तैनू पिता जाए दे बनवा थे दिते आनो हैं हुन तू पिया दी होयो आ टांटे बनवा थे दे आ शाय बनवा थे दे कट्टे ने कर हेलो ओए फरमाइश मैं तेरी सुनदा पिया ये मैं तू तल्लुन करन दी पई सोने दे टोपा ओ दी तने तनखा है बड़ा तल्लु दी चाचा खैर मेरा आखन दा हक बनदा मेरा घर वाला है पिया ते मैं किस वास्ते वदा इथे तू मैनू हुकम करो मैं तेनू बनवा देवा सोने दे कांटे वड्डे वड्डे बनवा देवा तना हक बनदा मैं ताड़ी नौ दियां पई तू बनवा के दे ओ तेरी गाल सही है ते कांटे बनवा मैं निके टोपस और मैं आख छोड़े आपे बनवा के दे सी जे शेया ओए उस तन की खाक बनवा देवणे मोड़ुआ गल है ते जो आ जड़ी मुंदरी है ए भी मथन सोने दी बनवा देसा आ ला चपरा ना लाओ चाचा अल्लाह चपरा ए मेरे घर वाले मेरी बनवा के दी थी खैर तो है चाचा तो आज ते जेडी बहन बनवा के दे ओनु पा सकदी नहीं
डर शर मेरे कोल कोई ना। ए मैं तेन पुत्र वास्ते ले आई, ए पहले ही मैं तेरे नजर रखदा। चाचा है क्यों? ओ चाचा बोल, चाचा चाचे दी बेड़ी चा बोल। ओ रंबेर आओ इत्थे मेरे कोल। चाचा की हो? मेरी अखी नूर गया, मैं तो अन्न हो गया। चाचा कि आइया है तलू ना दसिया है हैं कि मैं तो धक्का दिते तो तुम्हारा अखी का नूर भाग गया है। तो आज मेरी अखी का नूर गुम किया, मैं तेरे सारे करतूत हूं तलू ना दसने, जेड़े साहल नाल चोरी चोरी मिलने में ओ भी उन तलू नूं दसना। ठीक है चाचा, मैं तुहाडे पैर ने पैनी आ तलू नाल दसया है। मैं सारे तलू नूं दसना या तू मैं हूं मैं बावे मेरे अखीं दा नूर ही बावे टुर गया, तू मेरे नाल सेटिंग कर चा, मैं तलू नूं काई गल ना करे। चाचू ए के प्यान रहे हो? मैं सही प्यान मैं तुहाडी नौ आ। मैं सही प्यान तो वो किधर गई है ठोर? वो किधर है? बस गई है। हूँ तो अच्छी आई है, हूँ मैं खूब तेनू ये विखीसा तो तू किवें इनकार करे नहीं है मेरे अगू, पता है तेनू हूँ सारा लग गया। चलो जी होए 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 वाते आई सही दाल बनी हुई, अपना धार ही होंदा। अली खान ये दसो अबे नु ती बनया? बस भाई मैं तो आया घर ते अबे दी तबीयत खराब आ, मैं पूछा अबा के होए, नजर ही कोशन आसान नहीं पे, मैंने पहले लगा पे अबा मजाक करेंदा पे, अचानक भरजाई मानूर में इंदा साहब भाई पता नहीं अबे ने की हो मोड़ उनसे से अस्पताल अस्पताल ला दे हाथ मार चेक कराया पता नहीं पैदन जने जे 60 60 इते कि को डाडी 60 लगी सिर ता आ अबे थान मैं ना ला आंदी है ताली एनक दा के फायदा जे लस वेख त सकदा नहीं और यार लोचां ता ना पता लग सी भी ना हो दे लेकिन डॉक्टर ये गल कीती है भाई कुछ अरसे ताई जा के ना हो सकदा भी बेहतर हो जा सिर दी सट हो सके लगी होए ने स्वास्थ्य ते मानूर सी दे दई होई मानूर इथाई कि ना आउने तुहानू पता ते अगे केड़ा घर टिकदी है आई लाइनस जात दे ओनु बहुत ही डाले कुछ भी नहीं नहीं मैं तू परेशान परेशान लद्दी पई लड़े भिड़ी हो धार दे वे नहीं मैं परेशान को अली खान या अब्बे ताई दाल बात थी ना अब्बे की थी ना अली खान को हुन ए तम थरी ए तेरे उत्ते आण मैं जिम्मेदारी पेंदा पियो मेरे प्यो नु हुन दिस दी ताशा नहीं ते ओ दी देश बाल तो तर नहीं है तल्लु तैन पता है मैं अगे भी अब्बे दी बहुत ज्यादा करे नहीं ए वेस लई हुन ही करे सा उना दी पेत्याल थैर में आ रही हां सारे ठीक ठाक है ना तेरे रंग ते उड़े हो नहीं कुछ भी नहीं बात पता नहीं क्यों ही मैं घबराहट जी होंदी भाई दिल नु अस्सलाम वालेकुम वालेकुम अस्सलाम किधर गया अब्बा ते के बने आ प्यादा अली खान प्यादा जो पे नजर लगी गई है बहु मैंने तेन फोन तो रेंदे रहन पर तू मोटो फोन ही नहीं चाया ओ मैं उतरा बहुतरा गवाडियां चार्जिंग ते लाए होया मैंने पता दो दे तू सचा दिन ते लाई दथया ओदे बिजली ते मेरा बिरा होन दी किधर किधर गया अब्बा ते की होया की है दसेंदा पे अली खान अब्बा ते नहीं झट्ठा है पता नहीं मंजी ते बैठा ही फाले झटका मारया उस फाले झटका मारे ही फाले झटका मारया अखी ते ओ मेरी बहन लत्ता ते पाए जावे बंदा लूला हो दिया बाई ते पाए जावे ता भी अल्लाह दे बंदे बा मरी दे ए ता ओदी अच्छी ते पाए दिया टेंशन मेरे प्यो नहीं नहीं फाले को नहीं झटका मारया किसे पासे ओ पैदन ने डाडी सट लगी है कि नहीं बिस्मिल्लाह अब्बू आ मेरी जी के हाल है अब्बा की हाल है पुत्र और मंजी लाए हमें ना अम्मी लई आनी है अस्सलाम वालेकुम अब्बा जी वाकन तल्लु मां जी की हाल है पुत्र अल्लाह का शुक्र है अब्बा बड़ा परेशान रोंदा रहा उठे अच्छे गत्ते ना पुत्र अच्छा गाते खाई अच्छा बवे ना अब्बा
ਕੀ ਹੋਇਆ ਮੈਂ ਤਾਂ ਦੱਸ ਕੀ ਪਰੇਸ਼ਾਨੀ ਲਈ ਹੈ ਇੱਕੇ ਵਾਰੀ ਜੋ ਪਿਆ ਦਿਨ ਤੈਨੂੰ ਫਾਲੇ ਜੋ ਗਿਆ ਤੈਨੂੰ ਪਤਾ ਨਾ ਆਈ ਲੱਗਿਆ ਏਡੀ ਦੇਰ ਨਾਲ ਕਿਉਂ ਆਈ ਮੇਰਾ ਪਿਓ ਮੇਰਾ ਫੋਨ ਘਰ ਕੋਈ ਨਾ ਗਵਾਡੀਆਂ ਲਾਇਓ ਚਾਰਜਿੰਗ ਤੇ ਪਾਣੀ ਦੇ ਘੁੱਟ ਤੇ ਪਿਵਾ ਚਲੋ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਨਾ ਕੋਈ ਫਾਲੇ ਛਾਲੇ ਝਟਕਾ ਕੋਈ ਨੀ ਮਾਰਿਆ ਡਾਕਟਰ ਮੈਨੂੰ ਆਖਿਆ ਇਹਨੂੰ ਲੱਗੀ ਜ਼ੋਰ ਦੀ ਸੱਟ ਹੁਣ ਅੱਬਾ ਸਿੱਧੀ ਗੱਲ ਦੱਸੂ ਕੋਈ ਨਾ ਹੋਇਆ ਅੱਬਾ ਆਈ ਘਰੇ ਨਾ ਮਾਸੀ ਸੱਤਾ ਨੂੰ ਕੋਈ ਜਾ ਕੇ ਸੋਟਾ ਪੇ ਲਿਆ ਪਿਓ ਨੂੰ ਸੱਤਾ ਅਜੇ ਦੇ ਪਿੱਛੇ ਮੈਂ ਤੂੰ ਪੁੱਛ ਮੋੜ ਥੇਆਂ ਦੇ ਵਿੱਚ ਮਸ਼ਹੂਰ ਹੈ ਜਿਹੜੀ ਬੜੀ ਪਰੇਸ਼ਾਨੀ ਬਣ ਗਈ ਸ਼ਾਬਾਸ਼ ਸਹੀ ਮੈਨੂੰ ਸਹੀ ਆ ਉਮੀਦ ਆ ਵੇਖ ਲਾ ਅੱਬੇ ਦੀ ਨਜ਼ਰ ਦਈਏ ਮੇਰੇ ਥਰ ਦੀ ਬਿਜਲੀ ਦਈ ਹੋਈ ਉਸ ਵੇਲੇ ਪਰੇਸ਼ਾਨ ਬੈਠੀ ਹੈ ਇਹਦੇ ਤਾਂ ਰੰਗ ਉਂਝ ਉੱਡੇ ਹੋਏ ਪਤਾ ਨਹੀਂ ਭਾਈ ਤੱਲੂ ਨੂੰ ਵੇਖ ਕੇ ਪਤਾ ਨਹੀਂ ਕੀ ਰੋਲਾ ਨਹੀਂ ਚਾਚੀ ਮੈਂ ਤਾਂ ਸਮਝ ਨਹੀਂ ਆਉਂਦੀ ਜਦਾ ਤੂੰ ਹਮਨਾ ਇਹਦੇ ਤੋਂ ਉੱਤੇ ਉੱਡ ਵਈ ਮੈਂ ਤੈਨੂੰ ਭਾਈ ਇੱਕ ਗੱਲ ਕਰਨੀ ਹੈ ਬੜੀ ਜ਼ਰੂਰੀ ਗੱਲ ਕਰਨੀ ਹੈ ਤੇ ਕਰਨੀ ਅਲੈਦਗੀ ਚ ਹੁਣ ਮੈਂ ਜੂ ਆਈ ਆ ਇੱਕ ਵਾਰੀ ਸਬਰ ਕਰ ਲਓ ਤੁਹਾਡੀਆਂ ਜ਼ਰੂਰੀ ਗੱਲਾਂ ਨਹੀਂ ਪਈਆਂ ਮੁੱਕਦੀਆਂ ਬਸ ਕਰੋ ਮੇਰੀ ਅੱਖੀਂ ਦਾ ਇਲਾਜ ਕਰਾਇਓ ਮੋੜ ਤੁਸੀਂ ਮੇਰੀ ਭੈਣ ਉਹ ਗੱਲ ਤੈਨੂੰ ਵੀ ਮੈਂ ਦੱਸਣੀ ਹੈ ਲੇਕਿਨ ਪਹਿਲੇ ਭਾਈ ਤੱਲੂ ਦੱਸ ਕੇ ਉਸ ਤੋਂ ਬਾਅਦ ਕਰੇ ਸਰ ਕੀ ਗੱਲ ਕੀ ਹੈ ਬਸ ਹੈ ਇੱਕ ਬੜੀ ਜ਼ਰੂਰੀ ਗੱਲ ਬਸ ਮੇਰੇ ਪੁੱਤ ਕੀ ਇੱਕ ਵਾਰੀ ਛੋੜ ਨਾ ਪਰਾਂ ਮੈਂ ਬੈਠੀ ਆ ਇੱਕ ਵਾਰੀ ਪਿਓ ਕੋਲ ਆਈ ਤੇਰੀ ਅੱਬਾ ਚਲੋ ਮੈਂ ਤੇਰੇ ਉੱਠ ਜਾਵਾਂ ਨਾ ਸਭ ਜਿਹੜਾ ਕਰ ਲਵਾਂ ਉਹਦੇ ਪਾਣੀ ਕੋਈ ਡਾਕਟਰ ਦਵਾਈ ਸ਼ਵਾਈ ਕਾਸ਼ਾ ਦਿੱਤੀ ਆਖੀ ਏ ਡਰਾਪ ਸਿਕ ਪਿੰਦਾ ਰਾਣਾ ਅਲਾ ਅੱਲਾ ਕਰੇ ਹੁਣ ਅੱਬਾ ਮੈਂ ਤਾਂ ਦੱਸ ਜਾਵੇ ਪਿਓ ਮੈਂ ਤੇਰੀ ਧੀਆਂ ਮੈਂ ਤਾਂ ਦੱਸ ਕਿਦੇ ਸੱਟ ਲੱਗੀ ਏ ਕੀ ਹੋਏ ਯਾ ਕਿ ਅੱਧ ਡਾਕਟਰ ਫਾਲੇ ਚ ਕੋਈ ਨਹੀਂ ਦੱਸਿੰਦੇ ਪਏ ਅੱਛਾ ਮੈਂ ਧੰਮੀ ਪਿਛਾ ਹਟਣਾ ਉਹਾਂ ਭਾਜਿਆ ਤੋਂ ਤੇ ਮੈਂ ਦਲ ਤਰਨੀ ਰਿਸ਼ਤਿਆਂ ਦੇ ਬਾਰੇ ਤੂੰ ਤੇ ਮੈਂ ਬੈਣ ਵਿਰਾ ਤਾਰ ਲਈ ਉਹਦੇ ਘਰ ਬਣਾਇਆ ਸਲਮਾ ਵਾਸਤੇ ਔਰ ਭਾਜਿਆ ਉੱਥੇ ਬੈਠੇ ਦਾਲ ਬਾਤਾਰ ਲਈ ਮੈਂ ਦਮੀ ਬਾਤ ਜਾਵਣਾ ਪਿੱਛਾ ਠੀਕ ਹੈ ਤੂੰ ਰੋ ਕਿਦੇ ਗਈ ਆ ਮਾਂ ਨੂੰ ਚਾਚਾ ਅੱਲਾ ਦਾ ਨਾਮ ਅੰਨੀ ਨਾ ਦੱਸੀ ਵੀ ਆ ਤੱਲੂ ਨੂੰ ਤੈਨੂੰ ਮੈਂ ਅੱਖਿਆ ਜਿਹੜੀ ਗੱਲ ਮੈਂ ਕੀਤੀ ਏ ਬਸ ਉਹ ਤੇ ਜ਼ਿਹਨ ਤੇ ਰੱਖ ਮੈਂ ਕਿਸੇ ਨੇ ਦੇ ਸੰਦਾ ਮੈਂ ਦਿਸ ਦਿਕਾ ਸ਼ਾਨੂੰ ਕਿਦੇ ਹੈ ਮੈਂ ਬਿਲਕੁਲ ਤੂੰ ਥੰਮਲ ਰੱਖ ਮੈਂ ਤੇਰਾ ਨਾਂ ਜ਼ਿਕਰ ਹੀ ਨਹੀਂ ਲੈਂਦਾ ਠੀਕ ਹੈ ਚਾਚਾ ਹਾਂ ਬਸ ਤੇ ਮੁੜ ਜਲੇ ਸਾਰੇ ਵਗ ਜਾਵੇਂ ਮੇਰੀ ਗੱਲ ਜ਼ਿਹਨ ਤੇ ਰੱਖੀ ਠੀਕ ਹੈ ਹੈਂ ਠੀਕ ਹੋ ਗਿਆ ਠੀਕ ਹੈ ਮੈਂ ਲੈ ਵਾਂ ਡਾਂਡਾ ਪਿਆ ਆ ਜਾਓ ਆ ਜਾਓ ਆਈ ਲਾ ਸੋਟੀ ਨੱਪੋ ਕਰਨੀ ਪਹਿਲੇ ਮੋਬਾਈਲ ਤੇ ਲੇਕਿਨ ਮੈਂ ਪਹਿਲੇ ਆਖਿਆ ਜਿਹੜੇ ਮੈਂ ਆਪਣੀ ਭੈਣ ਨਾਲ ਕਰ ਰਹਾ ਉਸ ਪਿੱਛੇ ਕਰ ਰਿਹਾ ਸੀ ਹਾਂ ਦੱਸ ਗੱਲ ਇਹ ਹੈ ਕਿ ਜਿਹੜੀ ਗੱਲ ਤਾਂ ਕੀਤੀ ਹੈ ਨਾ ਅੱਬੇ ਤੇ ਮਾਨੂਰ ਵਾਲੀ ਹਾਂ ਉਹ ਗੱਲ ਸੱਚੀ ਹੈ ਧਰ ਧਰ ਪਿਓ ਦੇ ਬਾਰੇ ਇਹੋ ਜੀ ਗੱਲ ਸੁਚੇਂਦਾ ਪੇ ਮੈਂ ਤੇਰੇ ਮਾਰਨੇ ਹੀ ਮੂੰਹ ਉੱਤੇ ਰੱਖ ਕੇ ਮੈਂ ਆਪਣੀ ਅੱਖੀ ਨਾਲ ਵੇਖਿਆ ਉਹਨਾਂ ਨੂੰ ਅੱਖੀ ਨਾਲ ਵੇਖੀ ਖਾਣਾ ਮੈਂ ਆਪਣੀ ਅੱਖੀ ਨਾਲ ਵੇਖ ਲਿਆ ਉਹਨਾਂ ਮਤਲਬ ਗੱਲ ਕਰਨ ਦੇ ਪੈਨ ਗੱਲ ਕਰਨ ਦੇ ਵੇਖ ਲਿਆ ਮੈਂ ਆਪਣੇ ਪਿਓ ਨੂੰ ਉਸ ਨੂੰ ਬਲੈਕਮੇਲ ਕਰਨਦਾ ਵੀ ਹੈ ਉਹਨਾਂ ਦਾ ਹੁਣ ਆਪਸ ਵਿੱਚ ਚੱਕਰ ਹੈ ਯਾਰ ਚੋਰ ਓਏ ਹਾਂ ਵੀ ਉਸ ਗੱਲ ਦਾ ਅੱਬੇ ਨੂੰ ਪਤਾ ਲੱਗ ਗਿਆ ਇਹ ਵੀ ਗੱਲ ਮੈਂ ਅੱਬੇ ਦੇ ਮੂੰਹੋਂ ਸੁਣੀ ਤੇ ਮੁੜ ਤੂੰ ਬੋਲਦਾ ਕਿਉਂ ਨਹੀਂ ਪਿਆ ਮੈਂ ਭਾਈ ਨਾਲ ਗੱਲ ਕਰਨੀ ਉਸ ਤੋਂ ਪਹਿਲੇ ਮੈਂ ਤਾਂ ਨਹੀਂ ਨਾ ਬੋਲ ਸਕਦਾ ਪਿਆ ਮੈਂ ਇਸੇ ਤੋਂ ਆਖਿਆ ਪਹਿਲੇ ਤੁਹਾਡੇ ਨਾਲ ਗੱਲ ਕਰ ਲਵਾਂ ਉਸ ਤੋਂ ਪਿੱਛੇ ਮੈਂ ਗੱਲ ਦਾ ਇੱਥੇ ਖੁੱਲੇ ਸੰਗਾਰ ਦੇ ਓਏ ਹੋਏ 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 ਅੱਬੇ ਨੂੰ ਇਸ ਗੱਲ ਦਾ ਪਤਾ ਮੈਨੂੰ ਵੀ ਉਸੇ ਟਾਈਮ ਪਤਾ ਲੱਗਾ ਵੀ ਉਹਦਾ ਸਾਹਿਬ ਇਨਸ਼ਾ ਅੱਲਾ ਖੁਦਾ ਗਰਕ ਕਰਨੇ ਹੋ ਕਿਹੜਿਆਂ ਕੰਮਾਂ ਤੇ ਲੱਗ ਪਏ ਹੋ
थोड़ी देर लगता जिम्मे रात रता नहीं हो गई यार थोड़ी देर खुशी वाली गल इलाज इलाज हो सकता अब पैदा नूरी मुक गया मैं इसे वास्ते अबे दी ना गल्ला दी वजह तो मैं फसदा हां इंज लगदा जिवें अब्बा नाटक करेंदा भी ड्रामा करेंदा इस गल्ल दा हला तू चुप कर एक बारी ते चलो मैं करेनी तन्नु ना ना गल्ल दस ना कोई रल के ऐसी कोई गल्ल बणी ना जिस दी वजह ते जांदे चक्कर दा भाई तलो आपे पता लगे इंज असी गल्ल कीती ना ते ओ बहन बिना साडे उत्ते ना कबड़ी जाए चलो ठीक है तू जा मैं एक और गल्ल करनी है तोड़े नाल लेकिन हुन मैं वक्त वेदा भी है टाइम नहीं मुनासिब थोड़ी बहुत जमीन शमीन भी डोर शोर भी अपने अच्छे खानदान तलक रखती और मतलब इज्जत ना मेरे घर आना चाहती आदी कोई किसी और मैं गलत तरीके ना तेरे ना नहीं रहना रिलेशन जेड़ा हला मैं भाई नाले भी करे सते अबे नाल एक बार मैं मरना है ना ए मुकाल भी मैं से तू गल करू भी कोई ना वो खोल चलो ठीक है मैं पहले ए मुकावण दे उस तो बाद मैं तेरे बारे कुछ सोचे सटोरे आऊंगा चलो भाई नाल गल मैं आज करके खरो मैं ही होता फिर सोच समझ के करे आ ओ हो ਗੱਲ ਸੁਣੇ ਨਾ ਕਿਦੇ ਵੈਂਦਾ ਪਿਆ ਮੈਨੂੰ ਤਾਂ ਹਲੇ ਫੋਨ ਆਇਆ ਮੈਂ ਜਾਂਦਾ ਪਿਆ ਮੈਂ ਨਾ ਤੇਰੇ ਨਾਲ ਕੋਈ ਕੰਮ ਆਈ ਮੈਂ ਮੋੜ ਦਲ ਤਾਂ ਲਿਸਾਂ ਡੱਡੀ ਆਈ ਥਲੀ ਉਹਨਾਂ ਦੀ ਰਾਹ ਦੇ ਉੱਤੇ ਉਹ ਮੇਰਾ ਇੰਤਜ਼ਾਰ ਥਲੇਂਦੇ ਪਏ ਮੇਰੀ ਗੱਲ ਤਾਂ ਸੁਣ ਉਹ ਮੇਰੀ ਭੈਣ ਮੈਂ ਮੋੜ ਆਉਣਾ ਮੋੜ ਤਾਰ ਲਿਸਾਂ ਨਾ ਪਰੇਸ਼ਾਨ ਹੋ ਮੈਂ ਕਾਹ ਜ਼ਰੂਰੀ ਮੋੜ ਜ਼ਰੂਰੀਆਂ ਦਿਲ ਤਾਰ ਲਿਸਾਂ ਇੱਕ ਮਿੰਟ ਸੁਣੀ ਜਾ ਆਖਾਂ ਮੈਂ ਜਵਾਨੀ ਮੇਰੀ ਗੱਲ ਸੁਣੀ ਜਾ ਓਏ ਅੱਲਾ ਦੇ ਬੰਦਿਆ ਨੌਤਰੀ ਦਾ ਮਸਲਾ ਮੇਰੀ ਨੌਤਰੀ ਤੂੰ ਜਵਾਬ ਹੋ ਜਾਸੀ ਮੋੜ ਤਾਰ ਲਿਸਾਂ ਓ ਮੇਰਾ ਵਿਰਾਤ ਮੈਨੂੰ ਲੱਗਦਾ ਤੇਰੀ ਜ਼ਿੰਦਗੀ ਤੋਂ ਤੈਨੂੰ ਜਵਾਬ ਆਉਂਦਾ ਪਿਆ ਬਾ ਤੇਰਾ ਪਿਓ ਜਿਹੜੇ ਕੰਮਾਂ ਤੇ ਲੱਗਾ ਤੇਰੀ ਜ਼ਿੰਦਗੀ ਬਰਬਾਦ ਹੁੰਦੀ ਪਈ ਹੈ ਤੇਰੀ ਰਨ ਜਿਹੜੇ ਚੱਕਰ ਚਲਾਈ ਖਲੋਤੀ ਹੈ ਤੁਸੀਂ ਮੇਰੀ ਕਾਹ ਨੇ ਆਖਿਆ ਮੇਰੀ ਨੌਕਰੀ ਤੋਂ ਜਵਾਬ ਹੋ ਜਾਸੀ ਮੈਂ ਕੀ ਕਰਾਂ ਹੁਣ ਅੱਲਾ ਫੋਨ ਤੇ ਗੱਲ ਕਰੇ ਸਮਝ ਅੱਛਾ ਇਹ ਡਾਕਟਰ ਨੂੰ ਚੈੱਕ ਕਰਾਈ ਵੀ ਅੱਖੀ ਠੀਕ ਹੋ ਵੈਸੇ ਬਿਲਕੁਲ ਕਰਾਇਆ ਤੇ ਮੇਰੀ ਨਜ਼ਰ ਠੀਕ ਠਾਕ ਆਈ ਹਾਂ ਇਹ ਸਿਰਫ ਮੈਂ ਡਰਾਮਾ ਕੀਤਾ ਉਹ ਕਿਸੇ ਵਾਸਤੇ ਡਰਾਮਾ ਇਸ ਗੱਲ ਕੀਤਾ ਬਈ ਤੱਲੂ ਤੇਰੀ ਖਾਇਸ਼ ਪੂਰੀ ਨਹੀਂ ਕਰ ਸਕਦਾ ਪੂਰੀਆਂ ਕਰਨੀਆਂ ਮੈਂ ਹੂੰ ਤੇ ਇਸ ਗੱਲ ਤੇ ਨਾਲ ਡਰਾਮਾ ਕੀਤਾ ਉਹ ਛੋੜ ਪਰਾ ਤੱਲੂ ਨੂੰ ਦੋ ਜੋ ਤੂੰ ਅਕਸੇ ਨਾ ਮੈਂ ਉਹ ਕੰਮ ਕਰੇਸਾਂ ਕਿਉਂ ਉਹ ਤੇਰਾ ਪੁੱਤਰ ਨਹੀਂ ਤੈਨੂੰ ਤਕਲੀਫ ਨਹੀਂ ਹੋਣੀ ਉਹਦੀ ਤਕਲੀਫ ਹੁਣ ਕਿਹੜੀ ਹੁੰਦੀ ਹੈ ਜਦ ਇਸ਼ਕ ਦਾ ਬੋਝ ਸਵਾਰ ਹੋਵੇ ਕਾਹ ਤਕਲੀਫ ਹੀ ਨਹੀਂ ਹੁੰਦੀ ਨਹੀਂ ਤੂੰ ਤੱਲੂ ਨੂੰ ਆਵਣ ਦੇ ਜਿਸ ਲਈ ਆਵਣ ਆਇਆ ਨਾ ਅੱਬਾ ਅੱਬਾ ਮੈਂ ਜਾਂਦਾ ਪਿਆ ਕਿਧਰ ਰੱਖੀ ਮੇਰੀ ਐਨਾ ਕੋ ਇੱਕ ਮਿੰਟ ਆ ਪਾ ਲਓ ਅੱਬਾ ਹਾਂ ਮੈਂ ਜਾਂਦਾ ਪਿਆ ਫੋਨ ਆ ਦਿਆ ਤੇ ਮੈਂ ਹੁਣ ਨੌਤਰੀ ਤੇ ਜਾਂਦਾ ਪਿਆ ਧਿਆਨ ਰੱਖਿਆ ਇੱਕ ਦੋ ਮਿੰਟ ਬਾਅਦ ਮੈਂ ਤੇਰੇ ਨਾਲ ਦੋ ਗੱਲਾਂ ਕਰਨੀਆਂ ਪਾਣੀ ਲੈ ਆਵਾਂ ਨਹੀਂ ਪਾਣੀ ਦੀ ਤਾਂ ਲੋੜ ਤੇਰੇ ਨਾਲ ਮੈਂ ਦੋ ਗੱਲਾਂ ਕਰਨੀਆਂ ਠਹਿਰੋ ਇਨਸ਼ਾਅੱਲਾ ਤੂੰ ਇੱਧੇ ਆ ਜਾ ਤੇ
कपड़ा पाया जूते ओ कपड़ा पा हां मेरी सांस खत्म हो गई बाहर के बाहर के होने तक करिए के एक मिनट एक मिनट मुझे सुनना कि दाई संभालिए तो संभाल लेने आए कर बाहर के चल चल मैं जूती पावन दे बड़ा तो किराई खलोना चल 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 सद्या तो मैं तेन इस वास्ते मैं एक जरूरी गल करनी है गल ये अज मेरिया भी नजर झुकिया बैठी जी गल तू करेंदा ना वो गल सच्ची निकली है हाँ? वेख ला लिया मैं कूड़ ना मारे अली बिरा वेख लिया या बब्बे ते उन गल्ला करेंदा ती हो ताई रची मिची वधी है ते ओ तमुड़ुवन पानी काली प्यादा बड़े एक दुए नाल हसदे ते खेडदे वदन पर विचली गल दी नहीं समझ आई मैनू अगे बिहा की हुण ओ पता लगा बे कोई साहल साहल लोहारां दा छुरे हां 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 ओ दे नाल ओ दा चक्कर आई अब्बे नु पता लगा ते अब्बे मुड़ ब्लैकमेल कीती ते सोनु अपना बना ले ਹੁਣ ਭਾਈ ਉਹ ਕੋਕ ਪੈ ਵਸ ਦੇ ਜੀ ਆ ਜੀ ਨਹੀਂ ਤੁਸੀਂ ਫਿਕਰ ਨਾ ਕਰੋ ਅਸੀਂ ਪਤਾ ਕਰ ਲੈਣੇ ਚਲੋ ਠੀਕ ਹੈ ਓਕੇ ਕੀ ਹਾਲ ਹੈ ਠੀਕ ਮੇਰੇ ਭੈਣ ਤੂੰ ਤਾਂ ਇੱਥੇ ਆ ਤਾਂ ਲੰਮੀਆਂ ਤਾਣ ਕੇ ਬਹਿਰਾਂ ਨਹੀਂ ਕਦੀ ਕੋਈ ਪੇਕਿਆਂ ਦਾ ਵੀ ਕੋਈ ਖਿਆਲ ਕਰ ਲਿਆ ਕਰ ਹੁਣ ਮੁੜ ਕੇ ਆਏ ਅਸੀਂ ਤੇਰੇ ਨਾਲ ਗਵਾੜ ਬੈਠੇ ਹੋਇਆ ਆ ਇੱਕ ਥੇ ਦਾ ਫਰਕ ਹੈ ਨਾ ਤੇ ਬੰਦਾ ਆ ਕੇ ਪਤਾ ਕਰ ਲੈਂਦਾ ਹੁਣ ਬਣਿਆ ਕੀ ਹੈ ਕਾਈ ਦੱਸੇ ਸੇ ਕੀ ਹੋਇਆ ਐਡੀ ਪਰੇਸ਼ਾਨੀ ਵਾਲੀ ਗੱਲ ਹੈ ਬਈ ਉਹ ਮੈਂ ਦੱਸੀ ਬੈਠੀ ਆ ਮਰਦ ਨੂੰ ਅੱਗੇ ਬਈ ਓਏ ਉਹ ਤਾਂ ਹੈ ਹੀ ਹੈ ਜਿਹੜਾ ਨਵਾਂ ਮਰਦਾ ਪਿਆ ਖਲਾ ਘਰ ਮੁੜ ਕੇ ਕੀ ਹੋ ਗਿਆ ਗੱਲ ਇਹ ਹੈ ਬਈ ਹਫਤਾ ਹੋ ਗਿਆ ਤੱਲੂ ਬਿਰਾਂ ਨੂੰ ਗਿਆ ਹੋਇਆ ਇੱਥੋਂ ਤੇ ਕੰਪਨੀ ਵਾਲਿਆਂ ਦਾ ਮੇਰੇ ਵਾਲ ਫੋਨ ਆਂਦਾ ਖਲੋਤੇ ਨੂੰ ਆਪਿਆ ਦਿਨ ਸਾਡੇ ਤਾਈਂ ਆਪਣੇ ਹੀ ਕੋਈ ਨਹੀਂ ਓਏ ਹਾਲ ਓਏ ਮੈਂ ਉੱਜੜ ਗਈ ਤੇ ਤੱਲੂ ਬਿਰਾਂ ਤਾਂ ਮੈਨੂੰ ਮਿਲ ਕੇ ਸ਼ਾਪਰ ਸ਼ੁਪਰ ਚਾਹ ਪਿਆਦਾ ਪਿੱਛੋਂ ਫੋਨ ਆ ਗਿਆ ਗੱਡੀ ਬਾਹਰ ਆਈ ਮੈਨੂੰ ਵੀ ਆਖਿਆਸ ਅਈਓ ਮੈਨੂੰ ਆਖਿਆਸ ਬਈ ਮੈਂ ਬੈਂਦਾ ਪਿਆ ਰਾਹ 'ਚ ਮੈਨੂੰ ਮਿਲਿਆ ਪਿਆਦਾ ਮੈਂ ਬੈਂਦਾ ਪਿਆ ਉਦਾਂ ਹੀ ਆਪਣੇ ਵਾਪਸ ਕੰਮ ਤੇ ਮੈਂ ਕਿਹਾ ਚਲੋ ਠੀਕ ਹੈ ਤੇ ਹੁਣ ਮੈਨੂੰ ਕੰਪਨੀ ਵਾਲੇ ਬੰਦਾ ਤੋਂ ਬੰਦਾ ਫੋਨ ਕਰਨ ਦਾ ਖਲੋਤਾ ਇੱਕ ਤਾਂ ਸੁਧੂ ਪੈਸੇ ਲੈ ਆਇਆ ਹਲਾ ਤੇ ਉਹ ਇਸ ਵਾਸਤੇ ਤਾਂ ਉਹਨਾਂ ਆਦੇ ਪੈਣ ਭਾਵੇਂ ਤੁਹਾਡਾ ਬੰਦਾ ਜਿਹਦੇ ਮਰਜ਼ੀ ਜਾਵੇ ਸਾਨੂੰ ਉਹਦੇ ਨਾਲ ਕੀ ਲੱਗੇ ਉਹ ਪਿਆ ਦਿਨ ਅਸੀਂ ਤਾਂ ਜਣੇ ਆ ਜਾਵਣਾ ਹੈਗਾ ਤੇ ਉਥਾਈ ਆ ਕੇ ਤੁਹਾਡੇ ਕੋਲ ਪੈਸੇ ਅਸੀਂ ਵਸੂਲ ਕਰ ਲੈਣੇ ਆਲੀਆ ਗੱਲ ਸੁਣ ਜਾਣੇ ਆ ਘਰ ਓਏ ਮੇਰੀ ਤਾਂ ਜਿੰਦੀ ਨਿਕਲਦੀ ਮੇਰੀ ਭੈਣ ਮੈਨੂੰ ਦੱਸ ਮੈਂ ਘਰ ਕਿਵੇਂ ਕੱਲਾ ਛੋੜ ਕੇ ਬਿਆਹ ਦਾ ਪਤਾ ਕਰਨ ਜਾਵਾਂ ਮੈਂ ਤਾਂ ਲੈ ਤੇ ਪਤਾ ਹੀ ਨਹੀਂ ਮਾਰਦਾ ਉੱਠੀਏ ਬਾਹਣ ਵਾਲਾ ਕੰਮ ਕੋ ਨਹੀਂ ਜਾਣੇ ਆ ਤੇ ਇੱਕ ਖੋਜ ਕੱਢੇਨੇ ਆ ਉਦਲਾ ਕੰਮ ਨਹੀਂ ਜਾਣੇ ਜੋ ਨਹੀਂ ਮੇਰਾ ਬਿਰਾਲ ਟੱਪਾ ਛੱਡੇ ਮੈਂ ਤਾਂ ਇਹ ਹਾਲ ਓਏ ਮੈਂ ਉੱਜੜ ਜਾ ਅਲਾ ਮੇਰੀ ਗੱਲ ਤਾਂ ਸੁਣੋ ਪਰਦੇਸਾਂ ਦੇ ਵਿੱਚ ਦੇਖੀ ਜਾਂਦਾ ਮੇਰੀ ਭੈਣ ਸੰਭਾਲ ਆਪਣੇ ਆਪ ਨੂੰ ਹਲੇ ਤਾਂ ਕੁਝ ਨਹੀਂ ਹੌਸਲਾ ਕਰ ਆਇਆ ਉੱਠੀ ਛੋੜਾ ਮੇਰੀ ਸੁਣ ਤਾਂ ਸਹੀ ਜ਼ਿੰਦਗੀ ਪਰਦੇਸ ਜੋ ਸੱਗੇ ਗੁਜ਼ਾਰੀ ਆਈ ਉਹ ਕੁਝ ਨਾ ਬਲਾ ਵਿਆਸ ਮੇਰੇ ਪਿਓ ਤੇ ਐਸ ਮੇਰੀ ਭਰਜਾਈ ਦਾ ਮੇਰੀ ਭੈਣ ਉਹ ਮੇਰੀ ਗੱਲ ਤਾਂ ਸੁਣੋ ਇੱਕ ਵਾਰ ਅਗਰ ਇੰਨਾ ਵੀ ਕੰਮ ਕੀਤਾ ਨਾ ਮਲੰਗੇ ਅੱਜ ਮੈਂ ਤੈਨੂੰ ਆਦੀ ਪਈ ਹਾਂ ਮੇਰੀ ਤਾਂ ਸੁਣ ਲਾ ਇੱਕ ਮਿੰਟ ਪਹਿਲੇ ਰੋਣ ਲੱਗ ਗਈ ਆਲੀਆ ਕੁਝ ਨਹੀਂ ਹੋਇਆ ਪਹਿਲੇ ਇਸ ਗੱਲ ਦਾ ਮੈਨੂੰ ਦੱਸੋ ਬਈ ਅੱਜ ਤੇ ਭਾਈ ਕਿਦਾਂ ਐਸੇ ਪਾਸੇ ਤੱਕ ਗਿਆ ਕਦੀ ਨਹੀਂ ਠੀਕ ਨਹੀਂ ਉਹ ਤੱਕ ਤੇ ਫੁੱਫੀ ਹਰਾਂ ਫੋਨ ਕੀਤਾ ਮੈਂ ਸਾਰਿਆਂ ਕੋਲ ਪੁੱਛੀ ਖਲੋਤਾ ਇੱਕ ਮਿੰਟ ਸਵਾਰ ਚ ਰੱਖੋ ਉੱਤੇ ਜਾਣੇ ਆ ਨਾ ਉਹਨਾਂ ਦੇ ਤਾਂ ਸੁਰਤ ਵੇਖ ਲੈਦੇ ਆ ਮੈਂ ਵੀ ਭਰੇ ਚ ਬਾਣ ਵਾਲਾ ਕੋ ਮੈਂ ਕੋਈ ਛੇਰ ਨੂੰ ਲਈ ਜਾਵੇ ਉਸ ਕੱਲ ਨਹੀਂ ਛੇਰ ਨਾਲ ਲੈ ਚਾ ਠੀਕ ਹੈ ਟੋਰ ਮੇਰਾ ਬਿਨਾ ਤਾਂ ਸਦਾ ਮੈਨੂੰ ਤੁਸੀਂ ਨਿਕਲੋ ਮੈਂ ਬੂਹੇ ਛੇ ਮਾਰ ਲਵਾਂ ਉੱਠੋ ਛੇ ਛੇ ਔਰ ਬਾਜੀ ਮੈਂ ਤਾਂ ਤੁਸੀਂ ਮੋੜ ਲਾਇਆ ਹਾਂ ਮੈਂ ਆਪਾਂ ਮੇਰਾ ਪਰਦੇਸ ਸੀ ਮਿਰਾਜ ਹੋ ਦਾ ਕਿ ਚਲੋ ਚਲੋ ਆਲੀਆ ਬਸ ਕਰ ਇੱਕ ਮਿੰਟ ਮੇਰੀ ਭੈਣ ਐਸੇ ਜੋ ਰੋਣ ਵਾਲੀ ਕਈ ਗੱਲ ਹੈ ਨਾ ਰੋ ਨਾ ਮੇਰਾ ਵਿਰਾਰ ਹੀ ਲੱਭਦਾ ਪਿਆ ਮੈਂ ਪਰੇਸ਼ਾਨ ਔਰ ਰੋ ਤਾਂ ਨਾ ਪਰੇਸ਼ਾਨ ਇੱਕ ਵਾਰੀ ਉਹਦਾ ਪਹਿਲੇ ਪਤਾ ਤਾਂ ਲੱਗ ਲਵੇ ਕਿਹੜੇ ਪਾਸੇ ਗਿਆ ਕਿਦਾਂ ਕਿਤੇ ਹੋਰ ਮੇਰੇ ਹਰ ਪਾਸੇ ਆਗ ਨਹੀਂ ਛੱਡਿਆ ਮੈਂ ਤਾਂ ਥਾਣੇ 'ਚ ਵੀ ਗੱਲ ਕਰ ਆਇਆ ਰਿਪੋਰਟ ਲਿਖਾ ਆਇਆ ਮੈਂ ਕਿ ਕਿਸੇ ਪਾਸੇ ਵੀ ਪਤਾ ਕਰਕੇ ਅੱਛਾ ਮੇਰੀ ਇੱਕ ਗੱਲ ਸੁਣ ਮੈਂ ਨਾ ਜਿਸ ਗੱਲ ਦਾ ਜ਼ਿਆਦਾ ਟੈਨਸ਼ਨ ਹੈ ਚਾਹਨਾ ਉਹ ਗੱਲ ਆਇਆ ਕਿ ਮੈਨੂੰ ਇੰਨੇ ਸ਼ੱਕ ਪਾਉਂਦਾ ਹੈ ਬਈ ਜਣਾ ਨਾ ਅੱਬਾ ਨਾ ਕੋਈ ਨਹੀਂ ਜਿਹੜੀ ਗੱਲ ਮੈਂ ਤੂੰ ਅੱਗੇ ਵੀ ਆਣਾ ਇੰਨਾ ਕੋਰੀ ਹੁਣ ਵੀ ਆਣਾ ਨਾ ਕੋਈ ਮੈਂ ਆਦਾ ਪੀਆਂ ਇਸ ਗੱਲ ਦਾ ਹੁਣ ਮੇਰੇ ਕੋਲ ਲਿਖਵਾ ਲਾ ਬਈ ਅੱਬਾ ਨਾ ਕੋਈ ਨਹੀਂ ਤੇ ਮੁੜੇ ਦਾ ਕਿਵੇਂ ਪਤਾ ਲੱਗੇ ਜਦੋਂ ਮੈਂ ਇੱਕ ਜ਼ਹਿਨ ਇਸ ਗੱਲ ਸੋਚੀ ਬੈਠਾ ਹਾਂ ਮੇਰੀ ਸੁਣੋ ਹਾਂ ਜਿਹੜਾ ਲੋਹਾਰਾਂ ਦਾ ਛੋਰ ਹੈ ਸਾਹਿਲ ਹਾਂ ਸਾਨੂੰ ਤਾਂ ਉਸ ਗੱਲ ਦਾ ਕੋਈ ਨਾ ਪਤਾ ਠੀਕ ਹੈ ਨਾ ਅੱਬੇ ਨੂੰ ਇਹ ਹੋਣਾ ਬਈ ਅੱਬੇ ਨੂੰ ਤਾਂ ਇਸ ਗੱਲ ਦਾ ਪਤਾ ਹੈ ਨਾ ਬਈ ਮਾਨੂਰ ਤੇ ਉਹਦਾ ਚੱਕਰ ਆਏ ਅਸੀਂ ਸਾਰੇ ਲੋਕ ਕੇ ਸਾਈਡ ਤੇ ਹੋ ਕੇ ਬਹਿ ਰਸਾਂ ਹਾਂ ਠੀਕ ਹੈ ਸਾਹਿਲ ਨੂੰ ਵਰਸਾਂ ਘਰ ਉਹਦੇ ਨਾਲ ਮੈਂ ਗੱਲ ਕਰੇਨਾ ਉਹਨ ਮੈਂ ਨਾ ਬਈ ਤੂੰ ਸਾਡੇ ਘਰ ਆ ਉਹ ਉਹਨੂੰ ਵੀ ਪਤਾ ਲੱਗ ਗਿਆ ਬਈ ਪਿਓ ਇਹਨਾਂ ਦਾ ਡਰਾਮਾ ਨਹੀਂ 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 ਉਹਨੂੰ ਮੈਂ ਹੋਰ ਕਾਈ ਗੱਲ ਨਹੀਂ ਕਰਦੇ ਉਹਨੂੰ ਮੈਂ ਆਖਣਾ ਬਈ ਤੂੰ ਭਾਰੀ ਤੂੰ ਘਰ ਚੱਕਰ ਲਾ ਉਹ ਤਾਂ ਸਿਰਫ ਅੱਗੂ ਅੱਬਾ ਬੈਠੋ ਸੀ ਨਾ ਅਸੀਂ ਤਾਂ ਲੋਕ ਕੇ ਬਾਣਾ ਪਿੱਛੇ ਅਗਰ ਅੱਬਾ ਉਹਨੂੰ ਵੇਖ ਕੇ ਯਕਦਮ ਬੋਲਿਆ ਤਾਂ ਮੋੜ ਤਾਂ ਉਹਨਾਂ ਕੋਈ ਨਹੀਂ ਜੋ ਅਗਰ ਉਹ ਨਾ ਬੋਲਿਆ ਤੇ ਪੁੱਛਸ ਕੌਣ ਹੈ ਛੋਰਾ ਤੇ ਕਿਵੇਂ ਆਇਆ ਤੇ ਮੋੜ ਤਾਂ ਸਾਨੂੰ ਮੰਨਣਾ ਪਊ ਸੀ ਬਈ ਉਹਨਾਂ ਨਹੀਂ ਰਿਪੋਰਟਾਂ ਕੀ ਆਇਆ ਚਲੋ ਗੱਲ ਤਾਂ ਇੰਨੇ
ਬਈ ਪਤਾ ਲੱਗ ਜਾਸੀ ਡਰਾਮਾ ਕਰੇਂਦਾ ਪਿਆ ਤਾਂ ਮੁੜ ਸਾਹਿਲ ਨੂੰ ਵੇਖ ਕੇ ਆਖਿਰ ਇਸ ਬੋਲੇ ਲੱਗਣਾ ਬਗਰ ਤਾਂ ਬੰਦਾ ਕੋਈ ਨਹੀਂ ਭਾਈ ਜਿਹੜੇ ਹੈ ਨਾ ਰਿਪੋਰਟਾਂ ਦੇ ਵਿੱਚ ਅੰਨਾ ਕੋਈ ਨਹੀਂ ਉਹਨਾਂ ਨੇ ਰਿਪੋਰਟਾਂ ਦੇ ਵਿੱਚ ਡਾਕਟਰ ਆਪ ਪਰੇਸ਼ਾਨ ਹੋ ਪਿਆ ਉਹ ਪਿਆ ਦਾਈ ਵੀ ਸਿਰੇ ਡਾਡੀ ਸੱਟ ਲੱਗ ਜਾਵੇ ਨਾ ਬਹੁਤ ਡਾਡੀ ਸੱਟ ਤੇ ਮੋੜ ਹੋ ਸਕਦਾ ਬਈ ਕੋਈ ਦੋ ਚਾਰ ਦਿਹਾੜੇ ਵਾਸਤੇ ਬੰਦੇ ਦਾ ਇੰਜ ਲੱਗਦਾ ਬਈ ਉਹ ਅਈ ਨੂਰ ਨਹੀਂ ਮੁਕਦਾ ਅਈ ਨਹੀਂ ਮੁਕਦਾ ਹਲਾ ਹੋਰ ਤੂੰ ਜਾ ਸਾਹਿਲ ਨੂੰ ਲਾਇਆ ਮੇਰੀ ਭੈਣ ਤੇ ਅੱਬੇ ਹੋਰਾਂ ਨੂੰ ਮੈਂ ਘਰ ਜਾਂਦੀ ਪਈਆਂ ਇੱਕ ਵਾਰੀ ਹਾਂ ਇਹ ਵੀ ਠੀਕ ਹੈ ਤੇ ਰੁੱਕ ਕੇ ਸਾਈਡ ਤੇ ਬੈਠ ਅੱਬੇ ਨੂੰ ਲੱਗੇ ਘਰ ਬੰਦਾ ਕੋਈ ਨਹੀਂ ਨਾਲੇ ਮੈਂ ਤੈਨੂੰ ਇੱਕ ਹੋਰ ਗੱਲ ਦੱਸ ਦਿੰਦਾ ਅੱਬੇ ਦੇ ਸਾਹਮਣੇ ਇਦਾਂ ਦੇ ਨਾ ਵਿਆ ਠੀਕ ਹੈ ਨਾ ਮਤਲਬ ਹੁਣ ਤੁਸੀਂ ਜ਼ਿਹਨ ਵਿੱਚ ਰੱਖਣਾ ਤੁਸੀਂ ਆਪਣੇ ਜ਼ਿਹਨ ਵਿੱਚ ਇਹ ਗੱਲ ਬਹਾਲ ਹੋ ਵੀ ਅੱਬਾ ਨਾ ਕੋਈ ਠੀਕ ਹੈ ਸਾਨੂੰ ਪਤਾ ਲੱਗ ਠੀਕ ਹੈ ਨਾ ਮੈਂ ਉਹਨੂੰ ਲਾ ਠੀਕ ਹੈ ਉੱਠੀ ਆਲੀਆ ਮੈਨੂੰ ਹੋਰ ਹੀ ਸ਼ੱਕ ਹਾਂ ਇਹ ਅੱਲਾ ਕਰੇ ਤੇ ਸਾਨੂੰ ਲੱਭ ਜਾਵੇ ਇਹਨਾਂ ਕੋਈ ਨਾ ਛੋੜਿਓ ਯਾਰ ਅੱਲਾ ਚੁੱਪ ਕਰ ਮੇਰਾ ਹਾਂ ਡੁੱਬਦਾ ਵੈਂਦਾ ਹੋਰ ਟੋਰੇ ਕੋਈ ਬੇਦਾਈ ਨਾ ਪਿਓ ਮੇਰਾ ਡਰਾਮਾ ਹੀ ਨਾ ਵੇਖ ਲੈ ਵਧਿਓ ਅਲੀ ਤੂੰ ਕਿੱਥੇ ਆਇਆ ਸਾਹਿਲ ਤੂੰ ਕਿੱਥੇ ਆਇਆ ਅਲੀ ਸਦਿਆ ਸਾਡੇ ਘਰ ਤੂੰ ਕਿੱਥੇ ਆਇਆ ਸਾਡੇ ਘਰ ਤੂੰ ਉਹ ਚਾਚਾ ਗੱਲ ਤੇ ਸੁਣ ਮੇਰੀ ਮੈਂ ਅਲੀ ਸਦਿਆ ਬਸ ਕਰ ਮੇਰਾ ਪਿਓ ਬਸ ਕਰ ਅੱਬਾ ਸੋ ਸਾਰਾ ਸਾਹਿਲ ਓਏ ਸਾਰਾ ਡਰਾਮਾ ਵੇਖ ਲਿਆ ਡਰਾਮਾ ਸਾਰਾ ਹੋ ਗਿਆ ਕਿਵੇਂ ਪਤਾ ਲੱਗ ਗਿਆ ਬੇ ਸਾਹਿਲ ਸਾਹਿਲ ਠੀਕ ਹੈ ਸਾਹਿਲ ਵੀਰਾ ਬੜੀ ਮਿਹਰਬਾਨੀ ਯਾਰ ਤੇਰੀ ਕੀ ਬੰਦਾ ਯਾਰ ਹੱਥੀ ਪੈ ਗਿਆ ਮੇਰੇ ਤੇ ਹਾਂ ਮੈਂ ਮਿਲਦਾ ਤੈਨੂੰ ਆ ਕੇ ਬਾਰੇ ਕੋਈ ਘਰ ਚ ਬੰਦਾ ਬਾਉ ਵਾਹ ਵਾਹ ਸਾਰਾ ਸਾਹਿਬ ਵਾਹ ਬਾਉ ਕਿਦੇ ਗਈ ਐ ਨਕ ਤੇਰੀ ਤੂੰ ਤਾਂ ਅੱਖੀ ਚ ਕਮਜ਼ੋਰ ਆ ਤੇਰੀ ਤਾਂ ਨਜ਼ਰ ਲੱਗੀ ਗਈ ਮੇਰਾ ਪਿਓ ਹੈ ਇਹ ਆ ਕੀ ਆ ਸਾਹਿਲ ਦਾ ਕਿਵੇਂ ਪਤਾ ਹੀ ਬੇਸਾਹਿਲ ਮੈਂ ਜਿਹੜਾ ਪੁੱਛਿਆ ਮੈਨੂੰ ਇਹ ਦੱਸ ਮੇਰਾ ਪਿਓ ਕਿਉਂ ਘਰ ਮੇਰੇ ਆਇਆ ਤੇ ਪੁੱਤਰ ਕਿਨੇ ਹੀ ਇਹ ਵੀ ਦੱਸ ਜਾ ਕੰਪਨੀ ਵਾਲੇ ਹੁਣ ਕੁੱਤੇ ਲਾ ਕੇ ਆਉਂਦੇ ਪੈਣ ਮੈਂ ਖੁਰਾ ਸੁਗਾਵਣਾ ਹੈ ਉਹਨਾਂ ਡੂੜ ਤਾਂ ਲੈਣਾ ਪਰ ਤੋ ਮੇਰਾ ਪਿਓ ਸੱਚੀ ਦੱਸ ਜਾ ਪੁੱਤਰ ਕੀ ਇਹ ਮੈਨੂੰ ਦੱਸ ਜਾ ਐਡੀ ਕਿਹੜੀ ਮਜਬੂਰੀ ਬਣੀ ਖਲੋਤੀ ਆ ਤੈਨੂੰ ਹੈ ਆਇਆ ਨਾ ਮੈਨੂੰ ਦੱਸ ਐਡਾ ਵੱਡਾ ਡਰਾਮਾ ਐਡਾ ਨਾਟਕ ਕਿਉਂ ਕੀਤਾ ਹੀ ਦੱਸ ਤਾਂ ਸਹੀ ਕਿੱਥੋਂ ਦੱਸੀ ਮਣਾ ਰੰਗ ਜੋੜ ਮੇਰਾ ਪਿਓ ਚੁੱਲ੍ਹੇ 'ਚ ਪਾਣੀ ਲਾ ਕੇ ਮੋੜ ਕੇ ਮਾਰ ਜਾ ਆਪਣੀ ਨੋ ਨਾਲ ਚੱਕਰ ਚਲਾਏ ਹੋਏ ਆ ਲਿਆ ਹੋਏ ਹੋਏ ਆ ਕੰਮ ਆਪਣਾ ਪੋਤਰ ਆਪਣੇ ਹੱਥੀ ਮਾਰ ਪਿਆਲਾ ਆ ਮੈਂ ਮਾਰ ਜਾਵਾ ਸ਼ਾਲ ਆ ਪੁੱਤਰ ਮਾਰ ਕੀ ਹੋ ਗਿਆ ਪਿਓ ਐ ਪੁੱਤਰ ਮਾਰ ਓਏ ਆਲੇ ਮਾਏ ਖੇਤ ਕੀ ਤਈਆ ਐਨ ਮਾਰ ਆ ਖੁਦਾ ਕਰ ਕੇ ਕਰੇ ਮੇਰਾ ਬਿਰਾ ਮਾਰ ਕੇ ਕੀ ਲੱਦੇ ਦੱਸ ਤੇ ਤੂੰ ਸਦੋਂ ਹਰਾਲ ਕੇ ਕੀਤਾ ਨਾ ਆਏ ਅੱਖੀ ਚਵੰਨਾ ਕੋਈ ਨੂੰ ਆਏ ਵੇਖ ਆ ਕਰੇ ਮੇਰੀ ਜਿਹੜੀ ਨਾਲ ਕੇ ਗੇਮ ਚੱਲੀ ਨੇ ਮੈਂ ਕਰ ਛੱਡਾ ਪਹਿਲੇ ਫੋਨ ਮੇਰੇ ਕੋਲ ਸਾਰਾ ਕੁਝ ਕਰਵਾਇਆ ਤੈਨੂੰ ਕੋਈ ਨਾ ਪਤਾ ਮੇਰੇ ਘਰ ਵਾਲਾ ਮੇਰਾ ਪਿਓ ਆਪਣੀ ਹਵਸ ਦੀ ਵਜ੍ਹਾ ਤੋਂ ਆਪਣਾ ਵੱਡਾ ਪੋਤਰ ਮਾਰ ਛੱਡਿਆ ਏਡਾ ਬੇਈਮਾਨ ਹੋ ਗਿਆ ਤੂੰ ਮੈਂ ਕਾਬਿਲ ਨਹੀਂ ਆ ਤੈਨੂੰ ਮੇਰਾ ਪਿਓ ਤੇ ਵੱਡੀ ਕਿਹੜੀ ਸਜ਼ਾ ਹੈ ਆਪਣੇ ਹੱਥਾਂ ਨਾਲ ਆਪਣਾ ਹੀ ਪੁੱਤਰ ਨੂੰ ਮਾਰ ਬੈਠਾ ਮੈਂ ਤਾਂ ਸਿਰ ਲੈ ਕੇ ਜਾਊ ਇੰਜ ਮੇਰਾ ਹੀ ਨਾ ਸਿਰ ਮਾਰ ਛੱਡੇ ਮੈਂ ਇਸ ਪਿਓ ਦੇ ਸੋਚਾਂ ਰੱਜੀ ਮੈਂ ਤੇ ਮਰ ਗਿਆ ਪਿਓ ਬੇਕਾ ਘਰ ਮੁੱਕ ਗਿਆ ਮੈਨੂੰ ਕਾਸ਼ ਨਹੀਂ ਚਾਹੀਦੀ ਉਹ ਮੇਰਾ ਪਿਓ ਤੂੰ ਤਾਂ ਪਿਓ ਬਣਨ ਦਾ ਹੀ ਕਾਬਿਲ ਨਾ ਸ਼ਰਮ ਦਾ ਘਾਟਾ ਉਹ ਤੈਨੂੰ ਤਾਂ ਸਾਰਾ ਛੱਡਣ ਵਾਸਤੇ ਵੀ ਸ਼ਰਮ ਆਉਂਦਾ ਉਹ ਲੋਕ ਬਾਦ ਵਾਸਤੇ ਤਰਸਦੇ ਤੋਂ ਆਪਣਾ ਜਵਾਨ ਪੁੱਤਰ ਮਾਰ ਛੱਡਿਆ ਸਿਰਫ ਆਪਣੀ ਬਦਨੀਤੀ ਦੀ ਵਜ੍ਹਾ ਤੋਂ अस्सलाम वालेकुम गाइस मैं हूं आलिया मलिक और इस वक्त आप देख रहे हैं आलिया मलिक ओरिजिनल और आलिया मलिक टीवी की टीम आपके सामने सबसे पहले तो मैं माजरत चाहती हूं आप सब से कि आप हमेशा कहते हैं कि सैड वीडियो बनाए सैड बनाए जब सैड बनाती हूं तो आप लोग कहते हैं कि हमें कोई फ़नी बना कर दिखाएं कोशिश कर रही हूं दोनों वीडियो बना के आप दोनों सबको खुश करने के लिए भी और आपको एक जो यहाँ पर हालात चल रहे हैं या जो घरेलू हालात होते हैं वो भी दिखा रही हूँ साथ साथ तो प्लीज़ आप माइंड मत कीजिएगा कि किस तरह की वीडियो होती हैं लेकिन ये सच है कि हम आपको एक शीशा दिखा रहे हैं
कि ये भी हालात यहाँ पे चल रहे हैं। तो आज आपने स्टोरी देखी हवस, ये एक ऐसा हवस होता है कि जो इंसान अपने सामने वाला रिश्ता भूल जाता है कि उस अपने हवस के शिकार में आके कैसे कैसे रिश्तों को ये एक उन रिश्तों के कत्ल कर देते हैं। बाप अपने बेटे को कत्ल कर देता है, अपनी बहू के साथ गलत चक्कर चला लेता है, भूल जाता है कि बहू भी बेटी होती है, उनको भी नज़रों से उसी से देखा जाता है। अल्लाह माफ़ करे इंसान इस जान जितनी मर्ज़ी गलती कर ले, जितनी मर्ज़ी, आखिर एक दिन जाना तो अल्लाह के पास ही है ना। तो मर के आप क्या मुंह दिखाओगे, क्या किया आपने दुनिया में। कोशिश किया करें यार इन रिश्तों की कदर करें, क्योंकि ये उसी इंसान को अल्लाह पाक रिश्ते देता है जिसको रिश्तों की लाज रखनी आती है। वरना अक्सर कार मैंने देखे कि एक एक रिश्ते के लिए लोग तरस रहे हैं क्योंकि उनके पास कोई अपना है ही नहीं, तो कैसे वो कदर करें। तो कोशिश किया करें यार, मेहरबानी, हमारी कोई भी बात बुरी लगी उसके लिए माफ़ी चाहती हूँ। बहुत शुक्रिया जी, थैंक यू सो मच। हमारे जी एक्टर इस वक्त हमारे साथ मौजूद हैं, तल्लू भाई, बुशरा, सलमा, अली खान, ये हमारा बच्चा एक नया आया है, वो कैमरा मैन सीख रहा है, ये कैमरा मैन ही और एडिटिंग सीख रहा है, इसका नाम है ईसा, और हमारे जीवन तालिब मलंगी और मानूर, और कैमरा मैन है जी साहिल जानी। बहुत शुक्रिया, थैंक यू सो मच। हमारे जीवन तालिब इस वक्त बहुत अपसेट हैं, उनके लिए मैं ही बता देती हूँ कि हमारे जो एक्टर हैं ना, इनमें कोई किसी में ऐसी, अगर आज हम सब इनके बीच में बैठे हैं ना, तो खुदा का शुक्र अदा करती हूँ और मैं अपने अल्लाह की कसम खा के कहती हूँ कि हम सब बहन भाई हैं, एक दूसरे के साथ हम काम करते हैं एक टीम बन के, और जो इनको मैं किरदार देती हूँ बेचारों ने वही करना होता है। तो इनकी अपनी माशाल्लाह बेटियाँ हैं, बहुएँ हैं, तो बहुत ही अच्छा इंसान है, मैं आपको बता नहीं सकती। मजीद इन्हीं के लफ्ज़ों में पूछ लें। ए जी मैडम साहब जरा सन कम दें एक संत करना पैंता क्योंकि ड्रामा है, मगर ये साढ़े इलाके चो ये अगले वाकया हो चुका है जरा असा तुम विखाया, मगर दिल नहीं है करें यो जो कम करने वास्ते, मगर ड्रामा तो ड्रामा ही है। शर्म दिवावन वास्ते उस इंसान को शर्म दिवावन वास्ते यार, कभी ना कभी तो साडा ड्रामा किसी तक पहुंच सी जी, बिल्कुल तो गैरत जग सी कि मैं रिश्तियां नाल कितना खेल रहे हैं जी, बिल्कुल रिश्ता बेटी से बेटी होंगी है। एक बार फिर कह रहे हैं अगर कोई भी गल बुरी लगे तो माफी चाहने, मेहरबानी मैडम, बहुत शुक्रिया जी, थैंक यू सो मच। पाकिस्तान जिंदाबाद, पाक फौज जिंदाबाद।